जस्ट भी देख रहे तुसी, मैं के पी सिंह अज का मुद्दा विच तुहाडा सब का स्वागत करता। सवाल पंजाब की होंद नाल जुड़िया होया ते पंजाब की होंद नाल जुड़िया होया सवाल इस करके है क्योंकि ये खेती संकट के नाल जुड़िया होया, खेती बिलों के नाल जुड़िया होया, किसानी के नाल जुड़िया होया। जदों किसानी ते पानी ते जवानी का सवाल हुंदा उदों पंजाब की होंद का सवाल उठता। केंद्रीय खेती बिल पास हो चुके हैं, कानून का रूप वो धार कर सकते हैं जदों राष्ट्रपति दे हस्ताक्षर हो गए, पर इन हस्ताक्षरों तो पहला अंदोलन विढ़े जा चुके हैं। तो अंदोलन दे संघर्ष है वो दस चुके हैं कि दिल्ली हिली पई है। जो दिल्ली हिलती है तो पंजाब चो आवाज़ उठती है, तो पंजाब चो आवाज़ यहो जी उठी है जिस विच किसानां दे नाल नाल उन्हां लोकां ने भी शमूलियत कर दिती है जिन्हां नूं समझ आ चुकी है कि पंजाब की होंद के सवाल के नाल अगे जिहड़ी जीवन जाच है उहदे नाल भी साडा सवाल जुड़िया होया। साडी लाइफलाइन खेती है, तो खेती ते जे मार पै रही है कारपोरेट घराणियां नूं तरजीह दित्ती जा रही है तो फिर सवाल पूछना लाजमी हैगा। हो सकता है सवाल ये असीं पहलां पुछ रहे हजे अंदोलन शुरू होया, पर यह सवाल जे अज ही पुछ लिया जाए तो सारयां नूं समझ आ जाएगा कि असीं किधर जा रहे हैं। इस करके असीं पुछ रहे हैं अन्नदाता दे अंदोलन का अंजाम की है। तुहाडा सब तो पहला पॉइंट शेयर कर दिए जिन्हां ते असीं चर्चा करनी है, खास मेहमान भी साडा मौजूद होण कि अज दा मुद्दा अन्नदाताँ दा अंदोलन है। केंद्रीय खेती बिलों खिलाफ़ देश में संघर्ष तिखा हो चुका, कल्ला पंजाब तक सीमित नहीं हैगा। बंद की कॉल नूं विरोधी धिरां सने हर वर्ग की हमायत मिली है। पंजाब च भी बंद नूं भरवां हुंगारा मिलिया, आवाजाई ठप रही है। सियासी आगूआं ने इल्जाम तराशियां कीतियां, आपो अपने दावे ठोकिया, ट्रैक्टरां ते चढ़ के इकट्ठ कीते इन्हां ने, तो ट्रैक्टरों से अपने टारगेट सैट किए जा रहे हैं। पी एम मुड़ विरोधियों से वरते पे नज़र आते हैं। बिहार का दंगल अनाउंस हो चुकिया, तो उत्थे ये वार वार जिहड़ियां वर्चुअल रैलियां के जरिए कहा जा रहा कि गुमराह किए जा रहे किसान विरोधियों को नहीं पता गा, वरगलाया जा रहा किसानों, तो किसान इस आपकी तोहीन भी समझते पे है। सानू कौन वरगला सकता, सानू समझ नहीं हैगी कि सवाल बहुत सारे है। पंजाब भाजपा छड़ के हर सियासी धिर सड़कों पर उतर चुकी है। किसान मजदूर संघर्ष कमेटी वालों विरोध होर तेज़ करने का फैसला कर दिया गया। 29 सितंबर तक रेल रोको अंदोलन का ऐलान हो चुकिया, तो पहले रेलां ठप हो चुकी हैं, 14 रेलां पहले ठप कीतियां सीगियां, होर भी अनाउंसमेंट हो जाएगी। 1 अक्तूबर तो पक्के तौर पर चक्का जाम करने का ऐलान भी किया गया। सब के विचाले सियासी पार्टियां ने भी आपो अपने प्रोग्राम विढ़ दिते है, तो इस पर चर्चा करांगे। खास मेहमान साडा मौजूद है सरबजीत धालीवाल। सरबजीत धालीवाल वो शख्सियत ने जिन्होंने पत्रकारी के खेत्र में तकरीबन 3 दहाके तो वध समा बिताया, तो खुद खेतीबाड़ी संबंधित है। इन्हां दी पढ़ाई है, लिखाई है जिहड़ी वो खेतीबाड़ी संबंधित है, तो पंजाब के उन्हां पिंडां दे नाल जुड़े हुए है जिथों ये सारा कुछ शुरू होंदा, तो जिहड़ा देश का ढिड भरदा उन्हां पिंडां तो आउंदे आ। सरबजीत धालीवाल ते इन्हां दी कलम नूं ते इन्हां नूं खुद बड़ा कुछ पता हैगा कि किस तरीके नाल अन्नदाता जिहड़ा वो इस वक्त मुसीबत विच हैगा। सरबजीत धालीवाल जी बहुत स्वागत है सर तुहाडा जी। धालीवाल साहब मेरा पहला सवाल ये है सर, पंजाब की होंद नाल जुड़िया होया सवाल है, जदों पंजाब तो अलावा बाकी थावां ते भी मुजाहरे होण उदों इह सवाल करना लाजमी हो जांदा कि असीं उन्हां सारे लोकां नूं उन्हां वर्गां नूं नाल जोड़ सके, उन्हां नूं समझा सके। अंदोलन तो यह जाहिर हो रहा है, पर मैं एक पत्रकार के नज़रिए तो जानना चाहुंदा कि वो वर्ग चेतन हो चुकिया जिहड़ा आने वाले समय में यह समझ चुकिया कि कारपोरेट घराने आ महंगाई नूं कित्थे लै जाणगे, खेती संकट नूं किन्ना डूंघा कर देंगे। धालीवाल साहब मैनूं लग रहा जी के पी जी कि पंजाब विच मैं पहली बारी इस तरह का एजुकेशन देख रहा, इस तरह का संघर्ष देख रहा। पहला इस तरह का संघर्ष नहीं होया, हालांकि पहला संघर्ष बहुत वड्डे वड्डे होए ने, कोई किसानी के संघर्ष भी होए ने, दूसरे संघर्ष भी होए ने। ये एक नवी गल जी सी वो वक्री गल यही कि जी साड़ी किसानी थोड़ी जी हम बजुर्ग हो चुकी है, उस किसानी तो जी यंग किसानी है, नौजवान तबका है किसानी नाल जुड़िया होया, उन्होंने वाल उन्होंने इस शमूलीयत बहुत ज़्यादा सी। यदा मतलब कि जी बजुर्ग पीढ़ी है किसानी की, उन्हां तों वांगडोर जिहड़ी हैगी नौजवान पीढ़ी अपने हाथ विच लै रही है। कल तुसीं जितने भी बाजारे धरने देखे होने, उत्थे यूथ दी शमूलियत बहुत ज़्यादा सी, ते इह कोई इस तरह नहीं सी कि किसी नूं लोकां नूं जाण बुझ के लिआंदा सी। यूथ दी इनवॉल्वमेंट जिस दिन तों ही नौजवान जिहड़े हैगे ने, जिस दिन तों संघर्ष चलिया सी उस तों जिस तों हो गई सी इनवॉल्वमेंट, मतलब वह शामिल हो गए सी इहदे विच। पर कल जो देखा गया, कल उन्हां दी बहुत वध चढ़ के शमूलियत सी,
ਤੇ ਇਸ ਤੋਂ ਲੱਗ ਰਿਹਾ ਕਿ ਨਵੀਂ ਜਿਹੜੀ ਪੀੜ੍ਹੀ ਹੈਗੀ, ਨੌਜਵਾਨ ਪੀੜ੍ਹੀ ਹੈਗੀ ਕਿਸਾਨੀ, ਖਾਸ ਕਰਕੇ ਕਿਸਾਨੀ ਨਾਲ ਜੁੜੀ ਹੋਈ ਹੈ ਜਿਹੜੀ, ਉਹਨੂੰ ਆਪਣੇ ਹੱਕਾਂ ਬਾਰੇ ਪੂਰੀ ਤਰ੍ਹਾਂ ਪਤਾ ਲੱਗ ਚੁੱਕਿਆ ਹੈਗਾ। ਬਹੁਤ ਸਾਰੇ ਜਿਹੜੇ ਨੌਜਵਾਨ ਸੀਗੇ ਉਹਨਾਂ ਨੂੰ ਜਦੋਂ ਅਸੀਂ ਪੁੱਛਿਆ ਕੱਲ੍ਹ ਕਿ ਤੁਸੀਂ ਦੱਸੋ ਵੀ ਇਹ ਕਿਹੜੇ ਕਿਹੜੇ ਮੁੱਦਿਆਂ 'ਤੇ ਗੱਲ ਚੱਲ ਰਹੀ ਹੈ, ਕੀ ਹੋ ਰਿਹਾ, ਤੁਸੀਂ ਕਿਉਂ ਆਏ ਹੋ, ਇਹ ਦੇਖਦਾ ਕੀ ਮਤਲਬ ਹੈਗਾ, ਕਿਹੜੀਆਂ ਗੱਲਾਂ ਜਿਹੜੀਆਂ ਤੁਹਾਨੂੰ ਜਿਹਨਾਂ ਕਰਕੇ ਤੁਸੀਂ ਮਤਲਬ ਮਹਿਸੂਸ ਕਰਦੇ ਹੋ ਕਿ ਕਿਸਾਨੀ ਦੇ ਆਉਣ ਵਾਲੇ ਭਵਿੱਖ ਨੂੰ ਖਤਰਾ ਹੈ। ਤਾਂ ਬਹੁਤ ਸਾਰੇ ਯੂਥ ਜਿਹੜੇ ਸੀ, ਬਹੁਤ ਸਾਰੇ ਨੌਜਵਾਨ ਸੀਗੇ, ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਸੀਗਾ, ਉਹਨਾਂ ਨੂੰ MSP ਬਾਰੇ ਪਤਾ ਸੀ, ਉਹਨਾਂ ਨੂੰ ਮਾਰਕੀਟਿੰਗ ਸਿਸਟਮ ਬਾਰੇ ਪਤਾ ਸੀਗਾ, ਉਹਨਾਂ ਨੂੰ ਕਾਰਪੋਰੇਟ ਘਰਾਣਿਆਂ ਬਾਰੇ ਪਤਾ ਸੀਗਾ, ਉਹਨਾਂ ਨੂੰ ਕੰਟਰੈਕਟ ਸਿਸਟਮ ਬਾਰੇ ਪਤਾ ਸੀਗਾ, ਉਹਨਾਂ ਨੂੰ ਬਹੁਤ ਸਾਰੀਆਂ ਨੇ ਖੇਤੀ ਨਾਲ ਜੁੜੀਆਂ ਜਿਹੜੀਆਂ ਬਿੱਲਾਂ ਨਾਲ ਜੁੜੀਆਂ ਗੱਲਾਂ ਹੈਗੀਆਂ, ਉਹਨਾਂ ਬਾਰੇ ਜਾਣਕਾਰੀ ਸੀਗੀ। ਸੋ ਇਹ ਪਹਿਲਾਂ ਕਿਸਾਨੀ ਨੂੰ ਇੰਨਾ ਨਹੀਂ ਪਤਾ ਹੁੰਦਾ ਸੀ, ਪਹਿਲਾਂ ਕਿਸਾਨੀ ਦੀ ਲੀਡਰਸ਼ਿਪ ਨੂੰ ਮਾੜਾ ਮੋਟਾ ਪਤਾ ਹੁੰਦਾ ਸੀ, ਪਰ ਆਮ ਕਿਸਾਨਾਂ ਨੂੰ ਇਸ ਗੱਲ ਦੀ ਅਵੇਅਰਨੈਸ ਨਹੀਂ ਹੁੰਦੀ ਸੀਗੀ, ਜਿਹੜੀ ਕਿ ਕੱਲ੍ਹ ਸਾਨੂੰ ਦੇਖਣ ਨੂੰ ਮਿਲੀ ਹੈ। ਧਾਲੀਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਾਨੂੰ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ ਯੂਥ ਸੜਕਾਂ 'ਤੇ, ਔਰਤਾਂ ਸੜਕਾਂ 'ਤੇ। ਮੇਰਾ ਸਵਾਲ ਹੈ ਸਰ, ਯੂਥ ਅੱਜ ਵੀ ਗੱਲ ਕਰ ਰਿਹਾ, ਕਿਉਂਕਿ ਪੰਜਾਬ ਤਾਂ ਪਹਿਲਾਂ ਉਜਾੜੇ ਦਾ ਸ਼ਿਕਾਰ ਹੋ ਚੁੱਕਿਆ, ਯੂਥ ਅੱਜ ਵੀ ਗੱਲ ਕਰਦਾ ਪਿਆ ਅਸੀਂ ਪੰਜਾਬ ਛੱਡ ਕੇ ਚਲੇ ਜਾਣਾ, ਜਾਂ ਅੱਜ ਉਹਨਾਂ ਦੇ ਫੈਸਲਿਆਂ ਦੇ ਵਿੱਚ ਬਦਲਾਅ ਨਜ਼ਰ ਆ ਰਿਹਾ ਤੁਹਾਨੂੰ ਕਿ ਅਸੀਂ ਪੰਜਾਬ ਦੀ ਲੜਾਈ ਲੜਨੀ ਹੈ? ਦੇਖੋ, ਜਦੋਂ ਕਿਸੇ ਵੀ ਕਮਿਊਨਿਟੀ ਨੂੰ ਕਿਸੇ ਵੀ ਕਿੱਤਾਕਾਰੀ ਜਿਹੜਾ ਪੇਸ਼ਾ ਕੋਈ ਪੇਸ਼ਾ ਹੀ ਬਾਹਰ ਹੈਗੇ ਲੋਕ, ਉਹਨਾਂ ਨੂੰ ਜਦੋਂ ਕੋਈ ਇਸ ਤਰ੍ਹਾਂ ਦਾ ਡਰ ਪੈਦਾ ਹੋ ਜਾਂਦਾ ਕਿ ਸਾਡਾ ਖਤਰੇ 'ਚ ਹੈ, ਤਾਂ ਇਹ ਲੋਕ ਸੜਕਾਂ 'ਤੇ ਇੰਨੀ ਵੱਡੀ ਪੱਧਰ 'ਤੇ ਉਤਰਦੇ ਨੇ, ਜਾਂ ਫਿਰ ਉਹ ਥਾਂ ਛੱਡ ਕੇ ਗਾਹਾਂ ਕਿਤੇ ਹੋਰ ਜਾਣ ਦੀ ਪ੍ਰਵਾਸ ਕਰਦੇ ਨੇ, ਪ੍ਰਵਾਸ ਕਰਦੇ ਨੇ। ਪੰਜਾਬ ਵਿੱਚ ਇਹੀ ਹੋ ਰਿਹਾ ਕਿ ਪੰਜਾਬ 'ਚ ਪਿਛਲੇ 30-40 ਸਾਲ ਤੋਂ ਜਾਂ 20 ਸਾਲ ਤੋਂ ਤਾਂ 20 ਸਾਲ ਤੋਂ ਅਸੀਂ ਲਗਾਤਾਰ ਹੀ ਦੇਖ ਰਹੇ ਹਾਂ ਕਿ ਲੋਕਾਂ ਨੂੰ ਲੱਗ ਰਿਹਾ ਕਿ ਸਾਡਾ ਭਵਿੱਖ ਇਸ ਖੇਤੀ ਵਿੱਚ ਆਪਣਾ ਸੁਰੱਖਿਅਤ ਨਹੀਂ ਹੈਗਾ, ਜਾਂ ਉਹਨਾਂ ਨੂੰ ਲੱਗ ਰਿਹਾ ਕਿ ਸਾਨੂੰ ਇੱਥੇ ਰੋਜ਼ੀ ਰੋਟੀ ਆਉਣ ਵਾਲੇ ਦਿਨ 'ਚ ਕਮਾਉਣੀ ਬਹੁਤ ਮੁਸ਼ਕਲ ਹੋ ਸਕਦੀ ਹੈ। ਇਸ ਕਰਕੇ ਹੀ ਸਾਡੇ ਜਿਹੜੇ ਨੌਜਵਾਨ ਬੱਚੇ ਹੈਗੇ ਉਹ ਕੈਨੇਡਾ ਵੱਲ, ਆਸਟ੍ਰੇਲੀਆ ਵੱਲ, ਅਮਰੀਕਾ ਵੱਲ ਕਰ ਰਹੇ ਨੇ, ਹੁਣ ਕੁਛ ਲੋਕ ਨਿਊਜ਼ੀਲੈਂਡ ਵੱਲ ਵੀ ਜਾਣਾ ਸ਼ੁਰੂ ਹੋ ਗਏ ਨੇ, ਮਤਲਬ ਜਿੱਥੇ ਜਿੱਥੇ ਵੀ ਉਹਨਾਂ ਨੂੰ ਕੋਈ ਮਿਲ ਰਹੀ ਹੈ ਓਪਨਿੰਗ, ਉਹ ਉੱਧਰ ਨੂੰ ਜਾ ਰਹੇ ਨੇ। ਉਹਦਾ ਕਾਰਨ ਇਹ ਹੈਗਾ ਕਿ ਲੋਕਾਂ ਵਿੱਚ ਇੱਕ ਤਰ੍ਹਾਂ ਦੀ ਡਰ ਦੀ ਭਾਵਨਾ ਹੈ, ਜਾਂ ਫੀਅਰ ਹੈ, ਜਾਂ ਐਪਰੀਹੈਂਸ਼ਨ ਨੇ ਕਿ ਆਉਣ ਵਾਲੇ ਦਿਨਾਂ 'ਚ ਸਾਡੇ ਜਿਹੜਾ ਸਾਡੀ ਰੋਜ਼ੀ ਰੋਟੀ ਦਾ ਜਿਹੜਾ ਸਵਾਲ ਉਹ ਵੱਡਾ ਸਵਾਲ ਬਣ ਸਕਦਾ ਹੈ। ਹੋ ਸਕਦਾ ਕਿ ਜਿਸ ਤਰ੍ਹਾਂ ਦਾ ਜੀਵਨ ਪੱਧਰ ਅਸੀਂ ਇੱਥੇ ਜਿਉਣਾ ਚਾਹੁੰਦੇ ਹਾਂ, ਜਾਂ ਸਾਡੇ ਬੱਚੇ ਜਿਉਣਾ ਚਾਹੁੰਗੇ, ਉਨੀ ਸਾਨੂੰ ਕਰਵਾਈ ਨਾ ਹੋਵੇ, ਸਾਨੂੰ ਉਨੀ ਆਮਦਨ ਨਾ ਹੋਵੇ, ਇਸ ਕਰਕੇ ਅਸੀਂ ਕੋਈ ਹੋਰ ਨਵੀਆਂ ਓਪਨਿੰਗ ਦੇਖੀਏ ਜਿੱਥੇ ਸਾਡਾ ਜੀਵਨ ਰੁਆ ਇੱਥੋਂ ਨਾਲੋਂ ਬੈਟਰ ਹੋ ਸਕੇ, ਸਾਡਾ ਭਵਿੱਖ ਹੈ ਜਿਹੜਾ ਉਹ ਸੁਰੱਖਿਅਤ ਹੋ ਸਕੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਇਸ ਕਰਕੇ ਹੀ ਲੋਕ ਆਪਣੀਆਂ ਜ਼ਮੀਨਾਂ ਵਿੱਚ ਵੱਟ ਕੇ, ਆਪਣੇ ਘਰ ਵਿੱਚ ਵੱਟ ਕੇ, ਜਾਂ ਆਪਣੇ ਜਿਹੜੇ ਹੋਰ ਸਾਧਨ ਆ ਉਹਨਾਂ ਦੀ ਕਮਾਈ ਦੇ ਉਹ ਵੇਚ ਵੱਟ ਕੇ, ਜਾਂ ਉਹਦੀ ਵੀ ਬੱਚਤ ਹੈ ਉਹਨੂੰ ਮਤਲਬ ਖਰਚ ਕਰਕੇ ਬਾਹਰ ਜਾ ਰਹੇ ਨੇ ਜੀ। ਧਾਲੀਵਾਲ ਸਾਹਿਬ, ਇਸ ਤੋਂ ਪਹਿਲਾਂ ਵੀ ਪੰਜਾਬ ਵਿੱਚ ਵੱਡੇ ਵੱਡੇ ਸੰਘਰਸ਼ ਹੋਏ ਆ, ਮੈਂ ਉਹਨਾਂ ਮੋਰਚਿਆਂ ਦਾ ਜ਼ਿਕਰ ਨਹੀਂ ਕਰਨਾ ਚਾਹੁੰਦਾ ਹੈਗਾ ਜਿਹੜੇ ਮੋਰਚਿਆਂ ਨੇ ਸਫਲਤਾ ਹਾਸਲ ਕੀਤੀਆਂ ਨੇ। ਮੈਂ ਮੌਜੂਦਾ ਦੌਰ ਦੇ ਵਿੱਚ ਜਿਹੜੀਆਂ ਪਿਛਲੇ ਕੁਝ ਸਾਲਾਂ ਦੇ ਵਿੱਚ ਘਟਨਾਵਾਂ ਵਾਪਰੀਆਂ, ਮੈਂ ਉਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ। ਬਰਗਾੜੀ ਕਾਂਡ ਤੋਂ ਪਹਿਲਾਂ ਵੀ ਕਿਸਾਨੀ ਦਾ ਬਹੁਤ ਵੱਡਾ ਅੰਦੋਲਨ ਛੇੜਿਆ ਗਿਆ, ਬਰਗਾੜੀ ਕਾਂਡ ਵੇਲੇ ਮੋਰਚਾ ਜਿਹੜਾ ਲੱਗਿਆ ਉਹ ਵੀ ਬਹੁਤ ਵੱਡਾ ਸੀਗਾ, ਚੱਬਾ ਸਰਬੱਤ ਖਾਲਸਾ ਹੁੰਦਾ, ਉਹ ਵੀ ਵੱਡੇ ਵੱਡੇ ਸੰਘਰਸ਼ ਸੀਗੇ। ਪਰ ਮੈਨੂੰ ਇਉਂ ਲੱਗਦਾ ਧਾਲੀਵਾਲ ਸਾਹਿਬ, ਉਹ ਸੰਘਰਸ਼ ਆਪਣੇ ਉਸ ਅੰਜਾਮ ਤੱਕ ਨਹੀਂ ਪਹੁੰਚ ਸਕੇਗੇ, ਅਤੇ ਮੇਰਾ ਸਵਾਲ ਇਸ ਕਰਕੇ ਇਸ ਅੰਦੋਲਨ ਨਾਲ ਜੁੜਿਆ ਹੋਇਆ ਕਿ ਆਪਦੇ ਅੰਜਾਮ ਤੱਕ ਪਹੁੰਚ ਸਕੇਗਾ। ਹਾਲਾਂਕਿ ਇਹ ਸਵਾਲ ਬਹੁਤ ਅਰਲੀ ਸਟੇਜ 'ਤੇ ਮੈਂ ਪੁੱਛ ਰਿਹਾ, ਪਰ ਇਹ ਸਵਾਲ ਜੇ ਅੱਜ ਹੀ ਪੁੱਛ ਲਿਆ ਜਾਵੇ ਤਾਂ ਮੈਨੂੰ ਲੱਗਦਾ ਅਸੀਂ ਸਭ ਸਮਝ ਆਵਾਂਗੇ ਕਿ ਸੰਘਰਸ਼ ਕਿਹੜੇ ਰਾਹ 'ਤੇ ਹੈ। ਧਾਲੀਵਾਲ ਸਾਹਿਬ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇਹ ਬੜਾ ਅਰਲੀ ਸਵਾਲ ਹੈ, ਇਸ ਬਾਰੇ ਹਾਲੇ ਤੱਕ ਅਸੀਂ ਫੈਸਲਾ ਦੇਣਾ ਜਾਂ ਕੋਈ ਫੈਸਲਾ ਕੁੱਲ ਗੱਲ ਕਹਿ ਦੇਣੀ ਮੇਰਾ ਖਿਆਲ ਹੈ ਕਿ ਸੰਭਵ ਨਹੀਂ ਹੈ ਜੀ। ਪਰ ਜਿਸ ਤਰ੍ਹਾਂ ਦੀ ਪੰਜਾਬ ਦੇ ਲੋਕਾਂ ਦੀ ਇਨਵੋਲਵਮੈਂਟ ਹੋਈ ਹੈ, ਤੁਸੀਂ ਨਵੀਂ ਗੱਲ ਦੇਖੀ ਹੋਣੀ ਕਿ ਇਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਸੰਘਰਸ਼ ਸੀ ਜਿਹਦੇ ਵਿੱਚ ਸਾਰੇ ਵਰਗ ਸ਼ਾਮਲ ਸੀ, ਭਾਵੇਂ ਪੰਜਾਬ ਦੀ ਕਿਸਾਨੀ ਦਾ ਡਰ ਹੋਈ ਹੋਇਆ ਪੈਦਾ, ਨਾਲ ਦੇ ਨਾਲ ਜਿਹੜੇ ਪੰਜਾਬ ਦੇ ਆੜ੍ਹਤੀਆ ਵਰਗ ਹੈ ਉਹਨਾਂ ਨੂੰ ਵੀ ਬਹੁਤ ਵੱਡਾ ਡਰ ਪੈਦਾ ਹੋਇਆ। ਜੇ ਆੜ੍ਹਤੀਆ ਵਰਗ ਨੂੰ ਡਰ ਪੈਦਾ ਹੋਇਆ ਤਾਂ ਦੁਕਾਨਦਾਰਾਂ ਨੂੰ ਵਰਗ ਮਤਲਬ ਡਰ ਪੈਦਾ ਹੋਇਆ, ਉਹਨਾਂ ਦੇ ਨਾਲ ਜਿਹੜੇ ਹੋਰ ਲੋਕ ਜੁੜੇ ਹੋਏ ਜਿਵੇਂ ਮਨੀਬ ਜੁੜੇ ਹੋਏ ਨੇ ਬਹੁਤ ਸਾਰੇ, ਉਹਨਾਂ ਨਾਲ ਲੇਬਰ ਜੁੜੀ ਹੋਈ ਹੈ ਜਿਹੜਾ ਮਜ਼ਦੂਰ ਵਰਗ ਜੁੜਿਆ ਹੋਇਆ ਹੈ, ਉਹਨਾਂ ਨੂੰ ਵੀ ਡਰ ਲੱਗ ਰਿਹਾ ਕਿ ਜੇ ਕਿਸਾਨੀ ਦਾ ਧੰਦਾ ਅਡੋਪਟ ਹੁੰਦਾ ਹੈ, ਜੇ ਕੱਲ੍ਹ ਨੂੰ ਕਾਰਪੋਰੇਟ ਘਰਾਣੇ ਪੰਜਾਬ ਵਿੱਚ ਆ ਕੇ ਆਪਣਾ ਕਬਜ਼ਾ ਕਰ ਲੈਂਦੇ ਨੇ, ਜਾਂ ਜਿਹੜੀਆਂ ਇਸ ਨਾਲ ਜਿਹੜਾ ਬਿੱਲਾਂ ਨਾਲ ਜੁੜੇ ਹੋਏ ਡਰ ਜਾਂ ਸ਼ਾਂਤੀ ਨੇ ਉਹ ਪੂਰੇ ਹੋ ਜਾਂਦੇ ਨੇ, ਤਾਂ ਸਾਰਿਆਂ ਦਾ ਹੀ ਕੰਮ ਕਾਰ ਅਡੋਪਟ ਹੋ ਸਕਦਾ। ਫਰਜ਼ ਕਰੋ ਕਿ ਆਪਾਂ ਆਧਾਰ ਲੈਣਾ ਵਾ, ਕਾਰਪੋਰੇਟ ਘਰਾਣੇ ਵਿੱਚ ਵੀ ਕੰਟਰੈਕਟ ਸਿਸਟਮ ਬਣਾਇਆ, ਫਰਜ਼ ਕਰੋ ਕੋਈ ਵੀ ਵੱਡਾ ਬੰਦਾ ਆਉਂਦਾ ਹੈਗਾ ਉਹ ਪੰਜਾਬ ਵਿੱਚ
ਛੋਟੇ ਛੋਟੇ ਦੋ ਦੋ ਢਾਈ ਢਾਈ ਕਿੱਲੇ ਜ਼ਮੀਨ ਜਿਹਨਾਂ ਕੋਲ ਹੈਗੀ ਉਹਨਾਂ ਨੂੰ ਕਹਿੰਦਾ ਹੈ ਕਿ ਜੀ ਤੁਸੀਂ ਵਾਹਿਗ ਖੇਤੀ ਛੱਡੋ, ਮੈਂ ਤੁਹਾਨੂੰ 5 ਸਾਲ ਲਈ 60,000-70,000 ਪ੍ਰਤੀ ਏਕੜ ਕੀ ਦਾ ਠੇਕਾ ਦੇਵਾਂਗਾ, ਤੁਸੀਂ ਮੈਨੂੰ ਜ਼ਮੀਨ ਠੇਕੇ ਦੇ ਦਿਓ। ਉਹ 1 ਲੱਖ ਏਕੜ ਦਾ ਜਾਂ 2 ਲੱਖ ਏਕੜ ਦਾ ਠੇਕਾ ਕਰ ਲੈਂਦਾ ਹੈਗਾ ਪੰਜਾਬ ਦੇ, ਮਤਲਬ ਪੰਜਾਬ 'ਚ ਆ ਕੇ ਇਸ ਤਰ੍ਹਾਂ ਦੀ ਜ਼ਮੀਨ ਲੈ ਲੈਂਦਾ। ਉਹ ਕਹਿੰਦਾ ਕਿ ਤੁਸੀਂ ਮੈਂ ਆਹ ਚੀਜ਼ ਉਗਾਉਣੀ ਹੈਗੀ, ਮੈਂ ਆਹ ਚੀਜ਼ ਪੈਦਾ ਕਰਨੀ ਆ, ਭਾਵੇਂ ਆਲੂ ਹੋਣ, ਭਾਵੇਂ ਕੋਈ ਹੋਰ ਫਰੂਟ ਹੋਣ, ਕੋਈ ਸਬਜ਼ੀਆਂ ਹੋਣ, ਜੋ ਵੀ ਹੋਣ, ਤੁਸੀਂ ਜਿਹੜੇ 1 ਲੱਖ ਲੋਕ ਆਪਣੀ ਜ਼ਮੀਨ ਠੇਕੇ 'ਤੇ ਦੇਣਗੇ, ਫਰਜ਼ ਕਰੋ 20,000 ਜਾਂ 30,000 ਫਾਰਮਰ, ਉਹ ਕੀ ਕਰਨਗੇ? ਉਹਨਾਂ ਕੋਲ ਹੋਰ ਤਾਂ ਰੁਜ਼ਗਾਰ ਦਾ ਸਾਧਨ ਨਹੀਂ। ਅਖੀਰ ਨੂੰ ਉਹਨਾਂ ਨੂੰ ਆਪਣੇ ਖੇਤਾਂ ਵਿੱਚ ਹੀ ਮਜ਼ਦੂਰ ਦਾ ਕੰਮ ਕਰਨਾ ਪੈਂਦਾ, ਜਿਹੜੇ ਕਿ ਕਾਰਪੋਰੇਟ ਕਰਾਉਣੇ ਨੇ ਉਹ ਠੇਕੇ 'ਤੇ ਜ਼ਮੀਨ ਲਈ ਹੋਊ। ਕੁੱਲ ਮਿਲਾ ਕੇ ਤੁਸੀਂ ਕਹਿ ਰਹੇ ਹੋ ਕਿ ਪੂੰਜੀਪਤੀਆਂ ਦੇ ਦਿਹਾੜੀਦਾਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਇਹੀ ਕਹਿ ਰਹੇ ਹੋ ਸਰ? ਇਹ ਲੋਕਾਂ ਵਿੱਚ ਕਿਤੇ ਨਾ ਕਿਤੇ ਡਰ ਹੈਗਾ ਕਿ ਯਾਰ ਅਸੀਂ ਆਪਣੇ ਖੇਤਾਂ ਵਿੱਚ ਆਪ ਹੀ ਖੁਦ ਮਜ਼ਦੂਰ ਬਣ ਜਾਵਾਂਗੇ, ਕਿਉਂਕਿ ਪਹਿਲਾਂ ਲਾਲਚ ਹੁੰਦਾ ਹੈ। ਫਰਜ਼ ਕਰੋ ਮੇਰੀ ਕੋਲ ਜ਼ਮੀਨ 2 ਏਕੜ ਜਾਂ 2.5 ਏਕੜ ਹੈ, ਮੈਂ ਸਪੋਜ਼ ਕਰ ਲਉਂਗਾ ਨਾ, ਮੈਨੂੰ ਵੀ ਇੱਕ ਲਾਲਚ ਹੋਏਗਾ ਕਿ ਯਾਰ ਮੈਨੂੰ ਇਹ 60,000 ਰੁਪਇਆ ਪਰ ਏਕੜ ਪਰ ਕਿਹੜੇ 1 ਸਾਲ ਦਾ ਸਲਾਨਾ 5 ਸਾਲ ਲਈ ਦਿੰਦਾ, ਮੈਂ ਕਿਉਂ ਨਾ ਦੇ ਦਿਆਂ, ਮੈਂ ਲਾਲਚ 'ਚ ਫਸ ਜਾਵਾਂਗਾ। ਇਸ ਤਰ੍ਹਾਂ ਬਹੁਤ ਸਾਰੇ ਕਿਸਾਨ ਹੋਣਗੇ ਜਿਹੜੇ ਕਿ ਲਾਲਚ 'ਚ ਫਸ ਜਾਣਗੇ, ਪਰ ਉਹ ਹੋਰ ਕਿੱਥੇ ਕੰਮ ਕਰਨਗੇ? ਦੇਖੋ ਖੇਤੀ ਤੋਂ ਵਿਹਲੇ ਹੋ ਜਾਣਗੇ, ਕੰਮ ਕਿੱਥੇ ਜਾਣਗੇ? ਸਾਡੇ ਪੰਜਾਬ ਵਿੱਚ ਹੋਰ ਤਾਂ ਰੁਜ਼ਗਾਰ ਦੇ ਕੋਈ ਸਾਧਨ ਨਹੀਂ, ਨਾ ਹੀ ਸਾਡੇ ਕੋਲ ਕੋਈ ਮੈਨੂਫੈਕਚਰਿੰਗ ਸੈਕਟਰ ਇੰਨਾ ਵੱਡਾ ਹੈ। ਬੜਾ ਇੰਪੋਰਟੈਂਟ ਪੁਆਇੰਟ ਹੈ ਤਾਲੀਵਾਲ ਸਾਹਿਬ, ਬਹੁਤ ਇੰਪੋਰਟੈਂਟ ਪੁਆਇੰਟ ਹੈ। ਮੈਂ ਛੋਟਾ ਬ੍ਰੇਕ ਲੈ ਕੇ ਵਾਪਸ ਤੁਹਾਡੇ ਕੋਲ ਆ ਰਿਹਾ, ਇਸੇ ਪੁਆਇੰਟ 'ਤੇ ਵਾਪਸ ਆਊਂਗਾ। ਸਵਾਲ ਇਹ ਹੈ ਕਿ ਮਾਡਲ ਇਸ ਤਰ੍ਹਾਂ ਦਾ ਸਥਾਪਿਤ ਕੀਤਾ ਜਾ ਰਿਹਾ ਪੂਰੀ ਦੁਨੀਆ ਭਰ ਵਿੱਚ ਕਿ ਖੇਤੀ ਦੇ ਵਿੱਚੋਂ ਕੱਢ ਕੇ ਲੋਕਾਂ ਨੂੰ ਹੋਰ ਕਿੱਤਿਆਂ ਵੱਲ ਲਿਜਾਇਆ ਜਾਵੇ, ਪਿੰਡਾਂ ਤੋਂ ਕੱਢ ਕੇ ਸ਼ਹਿਰਾਂ ਵੱਲ ਲਿਜਾਇਆ ਜਾਵੇ, ਇਸ ਮਾਡਲ ਦਾ ਅਸਰ ਕੀ ਹੋਵੇਗਾ? ਅਮਰੀਕਾ ਜਾਂ WTO ਦੀਆਂ ਜਿਹੜੀਆਂ ਨੀਤੀਆਂ ਹੈਗੀਆਂ, ਕਿ ਅਸੀਂ ਉਹਨਾਂ ਦੇ ਪਿੱਛੇ ਲੱਗ ਕੇ ਸਾਰੇ ਫੈਸਲੇ ਕਰ ਪਾ ਰਹੇ ਹਾਂ, ਕਰਦੇ ਪਏ ਹਾਂ, ਜਾਂ ਸਵਾਲ ਇਸ ਤੋਂ ਵੀ ਕਿਤੇ ਵੱਡਾ ਹੈਗਾ? ਸਵਾਲ ਇਸ ਤੋਂ ਵੱਡਾ ਕਿਤੇ ਤਾਂ ਨਹੀਂ ਹੈਗਾ ਕਿ ਪੰਜਾਬ ਜਿਹੜੀ ਹੋਂਦ ਹੈਗੀ ਹੈ ਉਸ ਨੂੰ ਖਤਮ ਕਰਨ ਦਾ ਫੈਸਲਾ ਤਾਂ ਨਹੀਂ ਕਰ ਚੁੱਕੀਆਂ ਨੀਤੀਆਂ? ਬਹੁਤ ਸਾਰੇ ਸਵਾਲ ਹੈ ਪੰਜਾਬ ਦੇ ਲੋਕਾਂ ਦੇ ਮਨ ਦੇ ਵਿੱਚ, ਪੰਜਾਬੀਆਂ ਦੇ ਮਨ ਵਿੱਚ। ਉਹਨਾਂ ਸਾਰੇ ਸਵਾਲਾਂ ਦਾ ਨਿਤਾਰਾ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਧਾਲੀਵਾਲ ਸਾਹਿਬ ਸਾਡਾ ਮੌਜੂਦ ਹੈਗੇ ਆ, ਬ੍ਰੇਕ ਬਾਅਦ ਵਾਪਸ ਆ ਰਹੇ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਅੰਨਦਾਤਾ ਦੇ ਅੰਦੋਲਨ ਦਾ ਅੰਜਾਮ ਕੀ ਹੈ। ਸਰਬਜੀਤ ਧਾਲੀਵਾਲ ਬਹੁਤ ਹੀ ਸੀਨੀਅਰ ਪੱਤਰਕਾਰ ਇਸ ਵਿੱਚ ਸਾਡਾ ਮੌਜੂਦ ਹੈਗੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ, ਕੁਝ ਫੋਨ ਕਾਲਸ ਵੀ ਅਸੀਂ ਵਿੱਚ ਜ਼ਰੂਰ ਲਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਕੌਣ ਬੋਲ ਰਹੇ ਜੀ, ਕਿੱਥੋਂ ਬੋਲ ਰਹੇ? ਮੈਂ ਜੀ ਹੇਵਰਟ ਤੋਂ ਬੋਲ ਰਿਹਾ। ਹਾਂਜੀ, ਕੀ ਨਾਮ ਹੈ ਸਰ ਤੁਹਾਡਾ? ਹੇਵਰਟ ਕੈਲੀਫੋਰਨੀਆ, ਮੇਰਾ ਨਾਮ ਵਿਕਰਮਜੀਤ ਸਿੰਘ। ਹਾਂਜੀ, ਤੁਸੀਂ ਆਪਣਾ ਸਵਾਲ ਕਰ ਸਕਦੇ ਹੋ ਵਿਕਰਮ ਜੀ। ਜੀ ਬਹੁਤ ਸਵਾਗਤ ਹੈ ਤੁਹਾਡਾ। ਹਾਂਜੀ, ਮੈਂ ਦੋ ਗੱਲਾਂ ਨੇ। ਹਾਂਜੀ, ਇੱਕ ਤਾਂ ਜੇ ਭਾਈ ਸਾਹਿਬ ਨੇ ਗੱਲ ਕੀਤੀ ਕਿ ਉਹ ਤੁਹਾਡੀ ਜ਼ਮੀਨ ਠੇਕੇ 'ਤੇ ਲੈਣ ਲੈਣਗੇ, ਔਰ ਮੇਰੇ ਖਿਆਲ ਨਾਲ ਦੇਖੋ ਹਰ ਜ਼ਿਮੀਦਾਰ ਕਹੇਗਾ ਜੀ ਵੇਖੋ ਜੀ ਮੈਨੂੰ ਦੋਵਾਂ 'ਚੋਂ ਠੇਕਾ ਮਿਲ ਰਿਹਾ ਅਤੇ ਨਾਲੇ ਮੈਂ ਤਾਂ ਕੰਮ ਹੀ ਕਰ ਰਿਹਾ ਅਤੇ ਨਾਲੇ ਮੈਨੂੰ ਮਜ਼ਦੂਰੀ ਮਿਲ ਜਾਏਗੀ ਅਤੇ ਇਹਦੇ ਵਿੱਚ ਮੈਨੂੰ ਘਾਟੇ ਵਾਲਾ ਸੌਦਾ ਕੀ ਹੈਗਾ? ਪਰ ਇਹਦੇ ਵਿੱਚ ਕੈਚ ਹੈਗਾ ਇੱਕ ਬਹੁਤ ਵੱਡਾ, ਉਹ ਇਹ ਜਿਹੜਾ ਕਿ ਮੈਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਹੈਗਾ ਕਿ ਰਾਜਸਥਾਨ ਦੇ ਵਿੱਚ ਇਸੇ ਬਿਨਾਂ 'ਤੇ ਕਾਰਪੋਰੇਸ਼ਨ ਨੇ ਕੁਝ ਜ਼ਮੀਨਾਂ ਠੇਕੇ 'ਤੇ ਲਈਆਂ ਅਤੇ ਜਦੋਂ ਠੇਕੇ 'ਤੇ ਲਈਆਂ ਉਹ ਕੰਟਰੈਕਟ ਨੇ ਸਾਈਨ ਕਰਵਾ ਲੈਂਦੇ ਜੀ 5 ਸਾਲ ਵਾਸਤੇ ਲੈ ਲਿਆ। ਹੁਣ ਜਿਹੜੇ ਕਾਰਪੋਰੇਸ਼ਨ ਜਿਹੜੇ ਕੰਟਰੈਕਟ ਲਿਖੇ ਹੋਏ ਨੇ ਉਹਨਾਂ ਨੂੰ ਆਮ ਜੱਟ 'ਤੇ ਕੀ ਆਮ ਪੜ੍ਹਿਆ ਲਿਖਿਆ ਬੰਦਾ ਵੀ ਨਹੀਂ ਸਮਝ ਸਕਦਾ, ਉਹਨੂੰ ਸਮਝਣ ਵਾਸਤੇ ਉਹ ਵਕੀਲਾਂ ਦੇ ਲਿਖੇ ਹੁੰਦੇ ਨੇ ਤਾਂ ਵਕੀਲਾਂ ਦੀ ਸਮਝ ਹੁੰਦੀ ਆ। ਹੁਣ ਉਹਨਾਂ ਕੰਟਰੈਕਟ 'ਚ ਰਾਜਸਥਾਨ ਦੇ ਵਿੱਚ ਕੁਛ ਜ਼ਿਮੀਂਦਾਰਾਂ ਦੇ ਪਤਾ ਲੱਗਾ, ਉਹਨਾਂ ਨੇ ਸਾਈਨ ਕਰਵਾਏ ਭਾਈ 5 ਸਾਲ ਵਾਸਤੇ ਤੁਹਾਡੀ ਜ਼ਮੀਨ 'ਤੇ ਅਸੀਂ ਠੇਕੇ 'ਤੇ ਲੈ ਲਈ ਹੈ, ਪਰ ਇਹਦੇ 'ਤੇ ਜੇ ਅਸੀਂ ਲੋਨ ਲੈਣਾ ਚਾਹੀਏ ਨਾ ਤਾਂ ਅਸੀਂ ਲੋਨ ਲੈ ਸਕਦੇ ਹਾਂ। ਸੋ ਪਹਿਲੇ ਸਾਲ ਤੁਹਾਡੀ ਜ਼ਮੀਨ ਠੇਕੇ 'ਤੇ ਲੈ ਕੇ ਤੁਹਾਨੂੰ ਦੂਣਾ ਠੇਕਾ ਆਮ ਰੇਟ ਨਾਲ ਦੇਤਾ, ਤੁਹਾਨੂੰ ਲਾਲੀਪਾਪ ਹੱਥ 'ਚ ਫੜਾ ਤੀ, ਜੱਟ ਖੁਸ਼ ਹੋ ਗਿਆ ਕਿ ਮੈਨੂੰ 5 ਸਾਲ ਵਾਸਤੇ ਤੈਨੂੰ ਦੂਣਾ ਠੇਕਾ ਮਿਲੇਗਾ ਨਾਲੇ ਮੈਨੂੰ ਕੰਮ ਕਰਨ ਨੂੰ ਮਿਲੇਗਾ। ਇਹ ਘਾਟੇ ਬੰਦਾ ਸੌਦਾ ਕੀ ਹੈ? ਪਹਿਲੇ ਸਾਲ ਠੇਕਾ ਦੇ ਕੇ ਉਹਨਾਂ ਬੈਂਕਾਂ ਤੋਂ ਜੇ ਲੋਨ ਲੈ ਲਿਆ ਤੇ ਕਾਰਪੋਰੇਸ਼ਨ ਤੇ ਰਾਤੋਂ ਰਾਤ ਬੈਂਕਰਪਸੀ ਫਾਈਲ ਕਰ ਲੈਂਦੀਆਂ ਨੇ ਜੀ, ਤੇ ਜ਼ਮੀਨ ਚਲੀ ਗਈ ਬੈਂਕ ਕੋਲ, ਫੜ ਲਓ 1 ਸਾਲ ਦਾ ਠੇਕਾ ਤੇ ਮੁੜ ਕੇ ਜ਼ਮੀਨਾਂ ਬੈਂਕਾਂ ਕੋਲ ਚਲੀਆਂ ਗਈਆਂ। ਤੁਹਾਨੂੰ ਨੁਕਤੇ ਬਿਲਕੁਲ ਠੀਕ ਹੈ, ਤੁਹਾਨੂੰ ਨੁਕਤੇ ਦੀ ਬਹੁਤ ਅੱਛੀ ਸਮਝ ਹੈ ਵਿਕਰਮ ਜੀ, ਬਹੁਤ ਅੱਛੀ ਸਮਝ ਹੈ। ਦੂਸਰੀ ਗੱਲ ਮੈਂ ਇੱਕ ਹੋਰ ਮੈਂ ਕਹਿਣਾ ਚਾਹੁੰਦਾ ਹੈਗਾ ਜੀ, ਜਿਹੜੇ ਆਮ ਆਪਣੇ ਜ਼ਿਮੀਂਦਾਰ ਕਹਿ ਰਹੇ ਨੇ ਵੀ MSP ਚਾਹੀਦੀ ਜੀ, MSP ਜ਼ਰੂਰ ਚਾਹੀਦੀ ਹੈ। ਹੁਣ MSP ਤਾਂ ਉਹ ਸੈਂਟਰ ਗੌਰਮੈਂਟ ਵੀ ਕਹਿ ਰਹੀ ਅਸੀਂ ਵੀ ਲਾਗੂ ਰੱਖਾਂਗੇ, ਹੁਣ ਉਹਦੇ ਵਿੱਚ ਨੁਕਸਾਨ ਕੀ ਹੈਗਾ? ਵੇਖੋ ਫਿਰ ਜੇ MSP ਸੀਗੀ
ਤੇ ਹੁਣ ਵੀ ਜੇ ਕਾਰਪੋਰੇਸ਼ਨਾਂ ਮੰਡੀ ਚੋਂ ਆ ਕੇ ਜਿਹਨੇ ਚੁੱਕਣੀਆਂ ਚਾਹਣ ਤੇ ਉਹਨਾਂ ਕੌਣ ਮਨਾ ਕਰਦਾ, ਉਹ ਚੁੱਕ ਸਕਦੀਆਂ ਨੇ। ਪਰ ਇੱਕ ਕਾਨੂੰਨ ਦੇ ਵਿੱਚ ਜਿਹੜੀ ਇੱਕ ਵੱਡੀ ਗੱਲ ਹੈਗੀ ਹੈ ਕਿ ਐਮ ਐਸ ਪੀ ਅਸੀਂ ਜਾਰੀ ਰੱਖਾਂਗੇ ਤੇ ਪਰ ਉਹਦੇ ਵਿੱਚੋਂ ਫਿਰ ਗੌਰਮੈਂਟ ਜਿਹੜੀ ਗਰੰਟੀ ਹੈ ਨਾ, ਹੁਣ ਜੇ ਕੋਈ ਵਪਾਰੀ ਨਹੀਂ ਚੁੱਕਦਾ ਤੇ ਗੌਰਮੈਂਟ ਜ਼ਰੂਰੀ ਸਾਡੀ ਕਣਕ ਔਰ ਝੋਨਾ ਚੁੱਕਦੀ ਹੈ, ਪਰ ਇਹਦੇ ਵਿੱਚ ਗੌਰਮੈਂਟ ਦਾ ਵਿੱਚ ਜ਼ਰੂਰੀ ਚੁੱਕਣ ਵਾਲਾ ਨਾ ਉਹ ਕੰਮ ਖਤਮ ਹੋ ਜਾਂਦਾ ਹੈਗਾ। ਹੁਣ ਫਰਜ ਕਰ ਲਓ ਕੱਲ ਹੁਣ ਕੱਲ ਨੂੰ ਕਣਕ ਆਪਣੇ ਕਾਰਪੋਰੇਸ਼ਨਾਂ ਖਰੀਦਣੀਆਂ ਸ਼ੁਰੂ ਕਰਦੀਆਂ ਨੇ, ਭੋਪਾਲ ਵੱਲੋਂ ਮੱਧ ਪ੍ਰਦੇਸ਼ ਵੱਲੋਂ ਕਣਕ ਹੋਣੀ ਸ਼ੁਰੂ ਹੁੰਦੀ ਹੈ, ਉਹ ਹਰਿਆਣੇ ਤੱਕ ਪਹੁੰਚਦੇ ਨੇ ਤੇ ਕਹਿੰਦੇ ਜੀ ਸਾਨੂੰ ਤੇ ਜਿੰਨਾ ਸਾਲ ਦਾ ਕੋਟਾ ਸੀ ਨਾ ਉਹਦੇ ਚ ਪੂਰਾ ਹੋ ਗਿਆ ਤੇ ਐਮ ਐਸ ਪੀ ਤੇ ਅਸੀਂ ਤੇ ਮਤਲਬ ਕਿ ਖੜੇ ਹਾਂ, ਪਰ ਸਾਨੂੰ ਹੁਣ ਜ਼ਰੂਰਤ ਕੋਈ ਨੀ। ਠੀਕ ਠੀਕ ਹੈ ਵਿਕਰਮ ਜੀ, ਕੀ ਕਰਨਗੇ ਵਿਕਰਮ ਜੀ? ਤੁਹਾਡਾ ਨੁਕਤਾ ਹੀ ਸਮਝ ਗਏ ਹਾਂ, ਤੁਸੀਂ ਜੇ ਸਵਾਲ ਕਰਦੇ ਤਾਂ ਜ਼ਿਆਦਾ ਬਿਹਤਰ ਹੁੰਦਾ, ਜੋ ਤੁਸੀਂ ਜਿਹੜੀ ਗੱਲ ਸਮਝਾਈ ਅਸੀਂ ਉਹਨਾਂ 'ਤੇ ਵੀ ਕਰ ਲੈਂਦੇ ਸਵਾਲ ਜਿਹੜਾ ਤੁਸੀਂ ਪੁੱਛਿਆ ਹੈਗਾ। ਬਹੁਤ ਧੰਨਵਾਦ ਵਿਕਰਮ ਜੀ। ਸਰਬਜੀਤ ਜੀ, ਵਿਕਰਮ ਜੀ ਦਾ ਬੜਾ ਸਵਾਲ ਸਿੱਧਾ ਹੈ ਕਿ ਜਿਹੜਾ ਕਾਰਪੋਰੇਟ ਵਾਲਾ ਨਾਲ ਸਵਾਲ ਕੀਤਾ, ਜ਼ਮੀਨ ਹੈ ਜਿਹੜੀ ਠੇਕੇ 'ਤੇ ਲੈਣ ਵਾਲਾ, ਤੁਸੀਂ ਉਹ ਸਮਝ ਗਏ ਹੋਣਗੇ ਜਿਹੜੀ ਗੱਲ ਉਹ ਕਹਿਣਾ ਚਾਹ ਰਹੇ। ਇਹਨਾਂ ਨੇ ਬਹੁਤ ਅੱਛਾ ਸਵਾਲ ਕੀਤਾ ਹੈ, ਇਹਨਾਂ ਨੂੰ ਕਾਫੀ ਇਸ ਬਾਰੇ ਗੱਲ ਬਾਰੇ ਇਹਨਾਂ ਦਾ ਗਿਆਨ ਹੈਗਾ, ਪਰ ਗੱਲ ਉਦੋਂ ਗਾਂ ਦੀ ਵੀ ਹੈਗੀ ਹੈ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਉਸ ਤੋਂ ਗਾਂ ਦੀ ਗੱਲ ਵੀ ਹੈਗੀ ਹੈ। ਠੀਕ ਹੈ ਕਿ ਬੈਂਕਾਂ ਕੋਲ ਜ਼ਮੀਨਾਂ ਗਹਿਣੇ ਹੋ ਜਾਣਗੀਆਂ ਅਤੇ ਜ਼ਿਮੀਂਦਾਰ ਵਿਚਾਰੇ ਕਿੱਥੇ ਜਾਣਗੇ ਹੈ ਨਾ 5 ਸਾਲਾਂ ਬਾਅਦ। ਬਾਕੀ ਕੰਟਰੈਕਟਰ ਜਿਹੜਾ ਬੰਦਾ ਹੋਏਗਾ, ਕੰਟਰੈਕਟ ਕਰੇਗਾ ਨਾ, ਉਹ ਇੱਕ ਵੱਡਾ ਬੰਦਾ ਹੋਏਗਾ ਨਾ, ਉਹਦੇ ਨਾਲ 2 ਕਿੱਲਿਆਂ ਵਾਲੇ ਜ਼ਮੀਨਦਾਰ ਦੀ ਲੈਂਡ ਦੀ ਕਪੈਸਿਟੀ ਨਹੀਂ ਹੋਏਗੀ। ਫਰਜ਼ ਕਰੋ ਐਸ ਡੀ ਐਮ ਦੇ ਕੇਸ ਜਾਂਦਾ ਹੈ, ਹੁਣ ਐਸ ਡੀ ਐਮ ਉਹਦੀ ਗੱਲ ਸੁਣੇਗਾ ਜਾਂ ਜਿਹੜਾ 1 ਲੱਖ ਏਕੜ ਜ਼ਮੀਨ ਵਾਲਾ ਹੈ ਉਹਦੀ ਗੱਲ ਸੁਣੇਗਾ। ਜਿਸ ਤਰ੍ਹਾਂ ਦੀ ਸਾਡੀ ਵਿਵਸਥਾ ਹੈਗੀ, ਜਿਸ ਤਰ੍ਹਾਂ ਦਾ ਸਾਡਾ ਸਿਸਟਮ ਹੈਗਾ, ਉਹਦੇ ਵਿੱਚ ਜਿਹੜਾ ਅਮੀਰ ਆਦਮੀ ਹੈ ਉਹਦਾ ਪ੍ਰਭਾਵ ਐਡਮਿਨਿਸਟ੍ਰੇਸ਼ਨ ਦੇ ਕਿਸ ਤਰ੍ਹਾਂ ਦਾ ਹੁੰਦਾ ਹੈ, ਜਿਹੜਾ ਇੱਕ ਸਧਾਰਨ ਆਦਮੀ ਹੈ ਉਹਦਾ ਪ੍ਰਭਾਵ ਐਡਮਿਨਿਸਟ੍ਰੇਸ਼ਨ ਦੇ ਕਿਸ ਤਰ੍ਹਾਂ ਹੁੰਦਾ ਹੈ, ਇਹ ਆਪਾਂ ਰੋਜ਼ ਆਪਣੇ ਰੋਜ਼ਾਨਾ ਜ਼ਿੰਦਗੀ 'ਚ ਆਪਾਂ ਦੇਖਦੇ ਹਾਂ। ਆਮ ਬੰਦੇ ਨੂੰ ਤਾਂ ਡੀ ਸੀ ਐਸ ਐਸ ਪੀ ਜਾਂ ਫਰਜ ਕਰੋ ਕਿ ਜਿਹੜੇ ਐਸ ਡੀ ਐਮ ਹੈ ਉਹਦੇ ਅੰਦਰ ਬਣਨੇ, ਦਫ਼ਤਰ ਦੇ ਅੰਦਰ ਬਣਨੇ ਔਖਾ ਹੋ ਜਾਂਦਾ, ਬਾਹਰ ਸਿਕਿਉਰਟੀ ਵਾਲੇ ਕਹਿੰਦਾ ਵੀ ਬਸ ਕੰਮ ਕੀ ਹੈ ਤੈਨੂੰ। ਨਹੀਂ, ਇਹਨਾਂ ਦਾ ਸਰਜੀਤ ਜੀ, ਇਹਨਾਂ ਦਾ ਖਦਸ਼ਾ ਸਹੀ ਹੈ ਕਿ ਇਸ ਤਰ੍ਹਾਂ ਜ਼ਮੀਨਾਂ ਤੇ ਕਬਜ਼ੇ ਹੋ ਜਾਣਗੇ? ਬਿਲਕੁਲ ਹੋ ਸਕਦਾ, ਬਿਲਕੁਲ ਹੋ ਸਕਦੇ ਆ। ਕੰਟਰੈਕਟ ਦਾ ਸਿਸਟਮ ਹੈ ਨਾ, ਉਹਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਹੁੰਦੀਆਂ ਹੈਗੀਆਂ, ਉਹਦਾ ਲਾਭ ਜਿਹੜੇ ਵੱਡੇ ਲੋਕ ਲੈ ਲੈਂਦੇ ਨੇ। ਜਿਹੜਾ ਆਮ ਸਧਾਰਨ ਜ਼ਿਮੀਂਦਾਰ ਹੈ ਉਹ ਲਿਟੀਗੇਸ਼ਨ ਵਿੱਚ ਜੇ ਪੈ ਜਾਏ ਉਹ ਲੜਾਈ ਨਹੀਂ ਲੜ ਸਕਦਾ, ਸਵਾਲ ਕਰ ਸਕਦੇ ਹੋ ਸੰਖੇਪ ਵਿੱਚ ਰੱਖੋਗੇ ਸਵਾਲ ਤਾਂ ਬਿਹਤਰ ਲੱਗੇਗਾ ਸਰ। ਇੰਡੀਅਨ ਗਵਰਨਮੈਂਟ ਦਾ ਜਿਹੜਾ ਫੈਸਲਾ ਹੈ ਇਹ ਅੱਜ ਦੇ ਦਿਨ 'ਚ ਕੋਈ ਬਹੁਤ ਚੰਗਾ ਨਹੀਂ ਲੱਗਦਾ ਜੀ, ਕਿਉਂਕਿ ਕਾਰਨ ਇਹ ਹੈ ਕਿ ਜਿਹੜੀ ਐਮ ਐਸ ਪੀ ਹੈ ਵੀ ਬੜੇ ਦੇਰ ਤੋਂ ਚੱਲ ਰਹੀ ਹੈ, ਕਦੀ ਢੁੱਕਵਾਂ ਮੁੱਲ ਤਾਂ ਪਹਿਲਾਂ ਹੀ ਕਦੀ ਨਹੀਂ ਸੀ ਮਿਲਿਆ ਕਿਸੇ ਐਗਰੀਕਲਚਰ ਇਕਾਨਮਿਸਟ ਐਕਸਪਰਟ ਦੇ ਆਧਾਰ 'ਤੇ ਤਾਂ ਕਦੀ ਇਹ ਮੁੱਲ ਨਹੀਂ ਮਿਲਿਆ। ਵੱਧ ਤੋਂ ਵੱਧ ਗੌਰਮੈਂਟ ਕਹਿੰਦੀ ਹੈ ਜੀ ਅਕਾਲੀਆਂ ਫਸਲ ਨਹੀਂ ਸੀ ਚੁੱਕੀ, ਅਸੀਂ ਫਸਲ ਚੁੱਕ ਲਈ, ਇਹਦੇ ਨਾਲ ਕੋਈ ਗੌਰਮੈਂਟ ਦਾ ਖਹਿੜਾ ਨਹੀਂ ਛੁੱਟਦਾ। ਮੈਂ ਤਾਂ ਥੋੜ੍ਹਾ ਜਿਹਾ ਸੋਚਦਾ ਸੀ ਵੀ ਅਗਰ ਸੈਂਟਰਲ ਗੌਰਮੈਂਟ ਇਹਨੂੰ ਚੇਂਜ ਕਰਨਾ ਵੀ ਹੈ ਤੇ ਅੱਜ ਕੱਲ੍ਹ ਇੰਡੀਆ 'ਚ ਇੰਡਸਟਰੀਅਲ ਆਊਟਪੁੱਟ ਹੈ ਜਿਹੜਾ ਉਹ ਜ਼ਿਆਦਾ ਵੱਧ ਰਿਹਾ ਪਿਛਲੇ 8-10 ਸਾਲਾਂ 'ਚ 60-70-80 'ਚ ਐਗਰੀਕਲਚਰ ਆਊਟਪੁੱਟ ਉੱਤੇ ਜਾਂਦਾ ਸੀ। ਸੋ ਜੋ ਕਿਸਾਨਾਂ ਨੇ ਆਪਣਾ ਜੀ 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 ਹਾਂਜੀ ਹਾਂ ਇਸ ਤਰ੍ਹਾਂ ਜੋ ਕਿਸਾਨ ਆਪਣੀ ਡਿਊਟੀ ਪੂਰੀ ਕਰ ਚੁੱਕੇ ਆ, ਜਿਹੜੀ ਹੁਣ ਐਮ ਐਸ ਪੀ ਹੈ ਜੇ ਉਹ ਥੋੜ੍ਹੀ ਘੱਟ ਕਰਨੀ ਹੈ ਤੇ ਇਹਨੂੰ ਇੰਡਸਟਰੀਅਲ ਆਊਟਪੁੱਟ ਦੇ ਨਾਲ ਜੋੜ ਦਿਓ। ਅਗਰ ਇਸ ਸਾਲ 1900 ਦੇਣਾ ਹੈ ਤੇ ਗੌਰਮੈਂਟ 1500 ਦੇ ਸਕਦੀ, 400 ਉਹਦਾ ਇੰਡਸਟਰੀਅਲ ਆਊਟਪੁੱਟ ਦਾ ਟੈਕਸ ਵਧਾ ਦਿਓ, ਸੋ ਦੈਟ ਕਿਸਾਨ ਨੂੰ ਕੋਈ ਘਾਟਾ ਨਾ ਪਵੇ। ਤੇ ਇਹ ਇੱਕ ਬੜੀ ਵੱਡੀ ਚੀਜ਼ ਹੁੰਦੀ ਹੈ ਕਿ ਕਿਸਾਨ ਆਪਣੀ ਜ਼ਮੀਨ 'ਤੇ ਖੁਦ ਆਪਣਾ ਕੰਮ ਕਰਕੇ ਜ਼ਿਆਦਾ ਤਸੱਲੀ ਫੀਲ ਕਰਦਾ। ਚਲੋ, ਚਾਈਨਾ ਦੇ ਵਿੱਚ ਗੌਰਮੈਂਟ ਫੇਲ ਹੋ ਗਈ ਸੀ ਜਦੋਂ ਉਹਨਾਂ ਨੇ ਜ਼ਮੀਨਾਂ ਲੈ ਲਈਆਂ ਸੀ ਜ਼ਿਮੀਂਦਾਰਾਂ ਤੋਂ, ਤੇ ਮੁੜ ਕੇ 80 ਦੇ ਵਿੱਚ ਆ ਕੇ ਉਹਨਾਂ ਨੇ ਜ਼ਮੀਨਾਂ ਵਾਪਸ ਦੇ ਦਿੱਤੀਆਂ ਲੋਕਾਂ ਨੂੰ ਤੇ ਉਹ ਗੌਰਮੈਂਟ ਅੱਜ ਤੱਕ ਚੱਲੀ ਜਾ ਰਹੀ ਹੈ। ਕਿਸਾਨ ਨੂੰ ਪ੍ਰੋਟੈਕਟ ਕਰਨਾ ਬਹੁਤ ਜ਼ਰੂਰੀ ਹੈ। ਠੀਕ ਹੈ ਡਾਕਟਰ ਸਾਹਿਬ, ਥੈਂਕ ਯੂ ਜੀ। ਧੰਨਵਾਦ ਸਾਹਿਬ, ਇਹਨਾਂ ਦਾ ਸਵਾਲ ਤੁਹਾਨੂੰ ਸਮਝ ਆ ਗਿਆ? ਇੰਡਸਟਰੀਅਲ ਆਊਟਪੁੱਟ ਦੀ ਜਿਹੜੀ ਗੱਲ ਕਰਦੇ ਪਏ ਆ ਡਾਕਟਰ ਬਾਜਵਾ, ਅਸਲ ਵਿੱਚ ਜਿਹੜੀ ਗੱਲ ਇੰਡਸਟਰੀਅਲ ਆਊਟਪੁੱਟ ਨਾਲ ਤਾਂ ਜੋੜਨਾ ਮੁਸ਼ਕਲ ਹੋਏਗਾ, ਪਰ ਜਿਹੜੀ ਗੱਲ ਇਹਨੇ ਕਹੀ ਹੈ ਉਹਦੇ ਵਿੱਚ ਇੱਕ ਹੋਰ ਨੁਕਤਾ ਹੈਗਾ, ਪ੍ਰਾਈਸ ਇੰਡੈਕਸ ਨਾਲ ਤੁਸੀਂ ਜੋੜ ਸਕਦੇ ਹੋ।
ਜਿਸ ਤਰ੍ਹਾਂ ਪ੍ਰਾਈਸ ਇੰਡੈਕਸ ਹਮੇਸ਼ਾ ਉੱਪਰ ਜਾਂਦਾ ਚੀਜ਼ਾਂ ਦਾ, ਉਸ ਤਰ੍ਹਾਂ ਹੀ ਐਮ ਐਸ ਪੀ ਵਿੱਚ ਵਾਧਾ ਹੋਣਾ ਚਾਹੀਦਾ। ਇਹ ਆਮ ਕਿਸਾਨਾਂ ਦੀ ਬਹੁਤ ਦੇਰ ਤੋਂ ਮੰਗ ਵੀ ਹੈਗੀ ਕਿ ਪ੍ਰਾਈਸ ਇੰਡੈਕਸ ਨਾਲ ਜੋੜੋ, ਅਤੇ ਉਹ ਪਰ ਸਰਕਾਰ ਨੇ ਉਹ ਮੰਗ ਬਹੁਤ ਦੇਰ ਤੋਂ ਨਹੀਂ ਮੰਨੀ ਹੈਗੀ। ਹੁਣ ਜਿਹੜੀ ਇਸ ਵੇਲੇ ਹੈਗੀ ਹੈ, ਜਿਹੜਾ ਐਮ ਐਸ ਪੀ ਦਾ ਫਾਰਮੂਲਾ ਹੈਗਾ ਨਾ, ਉਹਦੇ ਵਿੱਚ ਕੰਜ਼ਿਊਮਰ ਦਾ ਵੀ ਖਿਆਲ ਰੱਖਿਆ ਜਾਂਦਾ। ਉਹਦੇ ਵਿੱਚ ਇੱਕ ਕਲਾਜ਼ ਹੈਗੀ ਐਮ ਐਸ ਪੀ ਦੇ ਫਾਰਮੂਲੇ 'ਚ ਕਿ ਜਦੋਂ ਐਮ ਐਸ ਪੀ ਜਿਹੜਾ ਕਮਿਸ਼ਨ ਹੈਗਾ ਐਮ ਐਸ ਪੀ ਤੈਅ ਕਰਦਾ ਤਾਂ ਉਹ ਕੰਜ਼ਿਊਮਰ ਦਾ ਵੀ ਖਿਆਲ ਰੱਖੇਗਾ। ਮਤਲਬ ਵੀ ਜ਼ਿਮੀਂਦਾਰ ਦਾ ਨਾ ਉਨਾ ਖਿਆਲ ਨਹੀਂ ਰਹਿੰਦਾ ਜਿੰਨਾ ਕੰਜ਼ਿਊਮਰ ਦਾ ਹੁੰਦਾ। ਸਾਡੇ ਕੋਲੋਂ ਕਣਕ, ਉਹ ਕਹਿੰਦੇ ਵੀ ਕਣਕ ਦਾ ਜੇ ਰੇਟ ਅਸੀਂ ਵਧਾ ਤਾ, ਜਿਹੜੇ ਆਮ ਸਧਾਰਨ ਲੋਕ ਹੈ, ਗਰੀਬ ਲੋਕ ਹੈ, ਉਹ ਕਣਕ ਖਾ ਨਹੀਂ ਸਕਣਗੇ, ਉਹ ਆਟਾ ਨਹੀਂ ਖਾ ਸਕਣਗੇ, ਉਹਨਾਂ ਵਾਸਤੇ ਮਹਿੰਗਾ ਹੋ ਜਾਏਗਾ। ਮਤਲਬ ਵੀ ਸਰਕਾਰ ਦਾ ਤੁਸੀਂ ਦੇਖੋ ਕੰਮ ਕੀ ਹੈਗਾ, ਸਰਕਾਰ ਜ਼ਿਮੀਂਦਾਰ ਤੋਂ ਸਬਸਿਡੀ ਲੈ ਕੇ ਗਰੀਬ ਨੂੰ ਦੇ ਰਹੀ ਹੈ, ਆਪਣੇ ਕੋਲੋਂ ਨਹੀਂ ਦੇ ਰਹੀ। ਮਤਲਬ ਉਹਦੀ ਕਣਕ ਦਾ ਘੱਟ ਮੁੱਲ ਤੈਅ ਕਰਕੇ ਤਾਂ ਕਿ ਜਿਹੜਾ ਸਧਾਰਨ ਮਜ਼ਦੂਰ ਆ ਉਹ ਕਣਕ ਖਰੀਦ ਸਕੇ। ਮਤਲਬ ਜ਼ਿਮੀਂਦਾਰ ਨੂੰ ਘੱਟ ਮੁੱਲ ਦੇ ਰਹੀ ਹੈ ਤਾਂ ਕਿ ਮਜ਼ਦੂਰ ਖਾ ਸਕੇ। ਤੇ ਤਸਵੀਰ ਆਪਦੀ ਲਾਉਂਦੇ ਆ, ਸਰਕਾਰ ਤਸਵੀਰ ਆਪਦੀ ਲਾਉਂਦੀ ਹੈ ਥੈਲਿਆਂ ਤੇ ਵੀ ਅਸੀਂ ਆ ਕਣਕ ਦਿੱਤੀ। ਹਾਂਜੀ ਹਾਂ, ਇਹੀ ਤਾਂ ਮਤਲਬ ਬਹੁਤ ਵੱਡੀ ਇੱਕ ਤਰ੍ਹਾਂ ਦੀ ਜ਼ਿਮੀਂਦਾਰ ਦੀ ਐਕਸਪਲਾਈਟੇਸ਼ਨ ਹੈ। ਹੋਰ ਬਹੁਤ ਸਾਰੀਆਂ ਜ਼ਿਮੀਂਦਾਰਾਂ ਪ੍ਰਤੀ ਜਿਹੜੀ ਸਰਕਾਰ ਦਾ ਨਾ ਪੱਕੀ ਪੱਕੀ ਰਹੇ ਹੈਗਾ ਕਿ ਦੇਖੋ ਆਮ ਤੌਰ 'ਤੇ ਬਹੁਤ ਸਾਰੀਆਂ ਜ਼ਿਮੀਂਦਾਰ ਦੇ ਜਿਹੜੇ ਖਰਚੇ ਹੈਗੇ ਉਹ ਐਮ ਐਸ ਪੀ 'ਚ ਇਨਕਲੂਡ ਨਹੀਂ ਕੀਤੇ ਜਾਂਦੇ। ਜਿਹੜਾ ਠੇਕਾ ਵੀ ਇਨਕਲੂਡ ਕੀਤਾ ਜਾਂਦਾ, ਪਹਿਲਾਂ ਤਾਂ 13,000 ਰੁਪਏ 'ਤੇ ਫਿਕਸ ਸੀਗਾ, ਹੁਣ ਥੋੜ੍ਹਾ ਮੇਰਾ ਖਿਆਲ ਵਧਾਇਆ ਹੈਗਾ। ਪਰ ਮਾਲ ਵਿੱਚ ਜੇ ਤੁਸੀਂ ਜਾਓ ਤਾਂ ਉੱਥੇ 60,000 ਤੋਂ 50,000 ਤੋਂ ਘੱਟ ਇੱਕ ਏਕੜ ਕਿੱਲਾ ਠੇਕੇ 'ਤੇ ਮਿਲਦਾ ਹੀ ਨਹੀਂ ਹੈਗਾ। ਖਾਸ ਕਰ ਜਿਹੜਾ ਮਾਨ ਸਾਹਿਬ ਜਿੱਡਾ ਬੈਲਟ ਹੈਗੀ, ਜੇ ਫਰੀਦਕੋਟ ਬੈਲਟ ਹੈਗੀ, ਠੀਕ ਹੈ ਕਿ ਇੱਧਰ ਰੋਪੜ ਵਾਲੀ ਬੈਲਟ ਵਿੱਚ ਜਾਂ ਕੀ ਹੁੰਦਾ ਆਪਣਾ ਪਟਿਆਲਾ ਬੈਲਟ ਜਾਂ ਬਲੂਡ ਬੈਲਟ ਵਿੱਚ, ਇੱਥੇ ਥੋੜ੍ਹਾ ਠੇਕਾ ਘੱਟ ਹੈਗਾ। ਤਾਂ ਜਿਹੜੇ ਕੁੱਲ ਖਰਚੇ ਜ਼ਿਮੀਂਦਾਰ ਦੇ ਹੈਗੇ ਉਹ ਤਾਂ ਐਮ ਐਸ ਪੀ ਤੈਅ ਕਰਨ ਵੇਲੇ ਗਿਣੇ ਨਹੀਂ ਜਾਂਦੇ। ਜ਼ਿਮੀਂਦਾਰਾਂ ਨੂੰ ਕੋਈ ਅਲਾਉਂਸ ਨਹੀਂ ਮਿਲਦਾ, ਉਹਨਾਂ ਨਾ ਕੋਈ ਵਰਕਿੰਗ ਅਲਾਉਂਸ ਮਿਲਦਾ ਹੈ, ਨਾ ਕੋਈ ਉਹਨਾਂ ਨੂੰ ਲੀਵ ਅਲਾਉਂਸ ਮਿਲਦਾ ਹੈ, ਨਾ ਕੋਈ ਹੋਰ ਚੀਜ਼ਾਂ ਮਿਲਦੀਆਂ। ਬਾਕੀ ਜਿਹੜੀਆਂ ਵੱਖਰੇ ਵੱਖਰੇ ਵਰਗ ਹੈ, ਸਰਕਾਰੀ ਕੰਮ ਕਰ ਰਹੇ ਨੇ, ਉਹਨਾਂ ਨੂੰ ਬਹੁਤ ਤਰ੍ਹਾਂ ਦੇ ਅਲਾਉਂਸ ਨਹੀਂ ਮਿਲਦੇ। ਬੜਾ ਬੜਾ ਇੰਪੋਰਟੈਂਟ ਪੁਆਇੰਟ ਹੈ ਤੁਹਾਡਾ ਇਹ ਧਾਲੀਵਾਲ ਸਾਹਿਬ, ਕਿ ਕਿਸਾਨ ਨੂੰ ਕੋਈ ਅਲਾਉਂਸ ਨਹੀਂ ਮਿਲਦਾ ਹੈਗਾ, ਉਸ ਨੂੰ ਉਵੇਂ TADA ਜਿਵੇਂ ਮਿਲਣਾ ਚਾਹੀਦਾ ਉਹ ਜਿਹੇ ਨਹੀਂ ਮਿਲਦਾ, ਕਿ ਜਿਹੜੇ 7th ਪੇ ਕਮਿਸ਼ਨ ਤੱਕ ਅਸੀਂ ਪਹੁੰਚਦੇ ਪਏ ਉਹੋ ਜਿਹਾ ਕੁਛ ਨਹੀਂ ਮਿਲਦਾ ਹੈਗਾ। ਇਹ ਸਵਾਲ ਬੜਾ ਮਹੱਤਵਪੂਰਨ ਹੈ, ਇਸੇ ਕਰਕੇ ਕਿਸਾਨ ਆ ਜਿਹੜਾ ਉਹ ਅੱਗੇ ਨਹੀਂ ਵੱਧਦਾ ਪਿਆ, ਇਸੇ ਕਰਕੇ ਕਹਿ ਰਿਹਾ ਕਿ ਖੇਤੀ ਆ ਜਿਹੜਾ ਉਹ ਘਾਟੇ ਦਾ ਸੌਦਾ। ਪਰ ਜੇ ਸਰਕਾਰੀ ਨੀਤੀਆਂ ਖੇਤੀ ਬਾਰੇ ਸੋਚਦੀਆਂ ਤਾਂ ਲਾਹੇਵੰਦ ਸੌਦਾ ਹੋ ਸਕਦਾ ਸੀ, ਪਰ ਪੂਰੇ ਦੁਨੀਆ ਦੇ ਵਿੱਚ ਇੱਕ ਮਾਡਲ ਪੇਸ਼ ਕੀਤਾ ਜਾ ਰਿਹਾ ਕਿ ਖੇਤੀ ਆ ਜਿਹੜਾ ਉਹ ਘਾਟੇਬੰਦ ਇਸ ਕਰਕੇ ਆ ਕਿਉਂਕਿ ਉਸ ਦੇ ਵਿੱਚ ਜਿਹੜਾ ਸਰਕਾਰਾਂ ਨੂੰ ਸਬਸਿਡੀ ਦੇਣੀ ਪੈਂਦੀ ਹੈ, ਇਸ ਲਈ ਉਹ ਸਬਸਿਡੀ ਦੇ ਰਹੇ ਆ। ਪਰ ਸਵਾਲ ਇਹ ਹੈਗਾ ਕਿ ਇਹ ਕਹਿ ਕੇ ਨਿਤਾਰਾ ਤਾਂ ਨਹੀਂ ਹੋ ਸਕਦਾ ਗਾ, ਕਿਹੜੀਆਂ ਨੀਤੀਆਂ ਜਿਨ੍ਹਾਂ ਨੂੰ ਅਪਣਾਇਆ ਜਾ ਰਿਹਾ, ਜਿਵੇਂ ਚਾਈਨਾ ਜ਼ਿਕਰ ਕਰ ਰਹੇ ਸੀ ਇੱਕ ਕਾਲਰ, ਚਾਈਨਾ ਨੂੰ ਫੋਲੋ ਕੀਤਾ ਜਾ ਰਿਹਾ, ਅਮੈਰੀਕਾ ਨੂੰ ਫੋਲੋ ਕੀਤਾ ਜਾ ਰਿਹਾ, ਕਿਹੜੀਆਂ ਨੀਤੀਆਂ? ਪਰ ਸਾਡਾ ਖੇਤੀ ਮਾਡਲ ਵੱਖਰਾ, ਸਾਡੇ ਵਧੇਰੇ ਲੋਕ ਆ ਜਿਹੜੇ ਇਸ ਸੈਕਟਰ ਨਾਲ ਸੰਬੰਧਿਤ ਹੈ, ਇਸ 'ਤੇ ਨਿਰਭਰ ਹੈ। ਅਤੇ ਉਸ ਸੈਕਟਰ ਬਾਰੇ ਸੋਚ ਕੇ ਅਸੀਂ ਗੱਲ ਕਰਦੇ ਹਾਂ ਕਿ ਜੇ ਅਮਰੀਕਾ ਦਾ ਇਕਨੋਮਿਕ ਮਾਡਲ ਆ ਜਿਹੜਾ ਅਸੀਂ ਉਸ ਦੇ ਪਿੱਛੇ ਲਾ ਕੇ ਗੱਲ ਕਰਦੇ ਹਾਂ? ਬਹੁਤ ਸਾਰੇ ਸਵਾਲ ਆ, ਵਾਪਸ ਆ ਰਿਹਾ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਮਿੱਟੀ ਜ਼ਹਿਰੀਲੀ ਹੋ ਚੁੱਕੀ ਹੈ, ਆਬੋ ਹਵਾ ਖਰਾਬ ਹੋ ਰਿਹਾ ਹੈ, ਅਤੇ ਖਰਾਬ ਹੋ ਰਹੀ ਹੈ, ਅਤੇ ਪਾਣੀ ਹੈ ਜਿਹੜਾ ਉਹ ਸਾਡਾ ਗੰਧਲਾ ਹੋ ਚੁੱਕਿਆ, ਜਵਾਨੀ ਹੈ ਉਹ ਨਸ਼ੇ 'ਚ ਗਲਤਾਨ ਹੁੰਦੀ ਜਾ ਰਹੀ ਹੈ, ਖੇਡਾਂ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਜਿਹੜਾ ਖੇਤੀ ਦੇ ਵਿੱਚ ਸਾਡੇ ਕੋਲ ਥੋੜ੍ਹੀਆਂ ਚੀਜ਼ਾਂ ਬਚੀਆਂ ਹੈਗੀਆਂ, ਅਸੀਂ ਉਹਨੂੰ ਸਾਂਭਣ ਦੇ ਵਿੱਚ ਲੱਗਿਆ, ਅਤੇ ਉਹ ਸਭ ਦੇ ਵਿਚਾਲੇ ਨੀਤੀਆਂ ਇਹੋ ਜਿਹੀਆਂ ਆ ਰਹੀਆਂ ਕਿ ਉਹ ਵੀ ਇੱਕ ਉਜਾੜੇ ਦਾ ਕਾਰਨ ਬਣਦੀਆਂ। ਧਾਲੀਵਾਲ ਸਾਹਿਬ, ਮੈਂ ਇੱਕ ਸਵਾਲ ਵਾਰ ਵਾਰ ਪੁੱਛ ਰਿਹਾ, ਉਹ ਸਵਾਲ ਸਾਡਾ ਰਹਿ ਜਾਂਦਾ। ਮੈਂ ਕਹਿ ਰਿਹਾ ਸੀਗਾ ਕਿ ਅਸੀਂ ਕਿਹੜੀਆਂ ਨੀਤੀਆਂ ਨੂੰ ਫੋਲੋ ਕਰ ਰਹੇ ਹਾਂ, ਅਮੈਰੀਕਾ ਦੀਆਂ ਨੀਤੀਆਂ ਨੂੰ, WTO ਜੋ ਕਹਿ ਰਿਹਾ ਸੀ, ਉਸ ਨੀਤੀਆਂ ਦੇ ਤਹਿਤ ਚੱਲਦੇ ਹੋਏ ਅਸੀਂ ਖੇਤੀ ਦੇ ਵਿੱਚੋਂ ਲੋਕਾਂ ਨੂੰ ਕੱਢਣਾ ਚਾਹ ਰਹੇ ਹਾਂ। ਧਾਲੀਵਾਲ ਸਾਹਿਬ, ਸਾਡੀਆਂ ਉਹ ਨੀਤੀਆਂ? ਬਿਲਕੁਲ, ਸਾਡੀਆਂ ਉਹੀ ਨੀਤੀਆਂ ਹੈਗੀਆਂ ਜਿਹੜੇ ਮਾਡਲ ਦੁਨੀਆ ਭਰ ਵਿੱਚ ਫੇਲ ਹੋ ਚੁੱਕੇ ਨੇ, ਅਸੀਂ ਉਹ ਅਡੋਪਟ ਕਰਨੇ ਜਾ ਰਹੇ ਹਾਂ। ਜਿਹੜੀ ਗੱਲ ਪਹਿਲਾਂ ਇੱਕ ਸਵਾਲ ਜਿਹਨਾਂ ਨੇ ਕੀਤਾ ਸੀ, ਉਹਨਾਂ ਨੇ ਗੱਲ ਸਹੀ ਕਹੀ ਸੀ ਕਿ ਚਾਈਨਾ ਵਿੱਚ ਵੀ ਸਾਰੀ ਜ਼ਮੀਨ ਲੈ ਲਈ ਸੀ ਸਰਕਾਰ ਨੇ, ਅਤੇ ਉੱਥੇ ਵੀ ਇਹ ਮਾਡਲ ਫੇਲ ਹੋ ਚੁੱਕੇ ਹਨ। ਰਸ਼ੀਆ ਵਿੱਚ ਵੀ ਇਸ ਤਰ੍ਹਾਂ ਦਾ ਵਰਤਾਰਾ ਹੋਇਆ, ਉੱਥੇ ਵੀ ਇਹ ਮਾਡਲ ਫੇਲ ਹੋ ਚੁੱਕਿਆ। USA ਅਤੇ ਕਹਿੰਦੇ ਇੰਗਲੈਂਡ, ਅਮਰੀਕਾ ਅਤੇ ਕੈਨੇਡਾ ਵਿੱਚ ਵੀ ਇਹ ਮਾਡਲ ਤਕਰੀਬ ਤਕਰੀਬ ਫੇਲ ਹੋ ਚੁੱਕਿਆ। ਉੱਥੇ ਤਾਂ ਲੋਕ ਖੇਤੀ ਕਰਨ ਹੁਣ ਤਿਆਰ ਹੀ ਨੇ। ਸਾਡੇ ਕੋਲ USA ਵਿੱਚ 5-6% ਕਿਸਾਨ ਰਹਿ ਗਏ ਨੇ, ਕੈਨੇਡਾ ਵਿੱਚ 5-6% ਕਿਸਾਨ ਰਹਿ ਗਏ ਨੇ, ਆਸਟ੍ਰੇਲੀਆ ਵਿੱਚ 5-6% ਕਿਸਾਨ ਰਹਿ ਗਏ ਨੇ। ਅਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਜੇ ਸਾਡੇ ਕਿਸਾਨ ਵੀ ਖੁਦਕੁਸ਼ੀ ਕਰ ਰਹੇ ਨੇ ਤਾਂ ਅਮਰੀਕਾ, ਕੈਨੇਡਾ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ 'ਚ ਵੀ ਕਿਸਾਨ ਬਹੁਤ ਖੁਦਕੁਸ਼ੀ ਕਰ ਰਹੇ ਨੇ। ਉੱਥੇ ਵੀ ਹਾਲਾਂਕਿ ਉੱਥੇ ਗੌਰਮੈਂਟ ਕਿਸਾਨਾਂ ਨੂੰ ਖੇਤੀ ਵਿੱਚ ਰੱਖਣ ਲਈ ਬਹੁਤ ਵੱਡੀ ਵੱਡੀ ਸਬਸਿਡੀ ਦਿੰਦੀ ਹੈ, ਪਰ ਹੈਡ ਬਹੁਤ ਜ਼ਿਆਦਾ ਸਬਸਿਡੀ ਦਿੰਦੀ ਹੈ, ਪਰ ਫਿਰ ਵੀ ਕਿਸਾਨ ਖੇਤੀ ਦੇ ਕਾਰੋਬਾਰ ਵਿੱਚੋਂ ਭੱਜ ਰਹੇ ਨੇ।
क्योंकि उत्थे भी यह कारोबार बहुत लाभवंद नहीं रहा। यह सरकार कोशिश तो करते कि उन्होंने खेती रखा जा सकती दे रही ने, पर बहुत मुश्किल आ रही है। ठीक है, मैं आ रहा धन्यवाद साहब। एक कॉल होर ले लिया आप जी। हाँ जी, सत श्रीकाल जी, स्वागत है जी। कौन बोल रहे, कितों बोल रहे जी? सत श्रीकाल जी, मैं कैलीफोर्निया बोल रहा, हरदीप सिंह। हाँ जी हरदीप जी, ਤੁਸੀਂ ਆਪਣਾ ਸਵਾਲ ਰੱਖ ਸਕਦੇ ਹੋ। ਬੇਨਤੀ ਆ, ਤੁਸੀਂ ਕਿਹਾ ਸੀ ਪੰਜਾਬ ਨੂੰ ਉਜਾੜਨ ਦਾ ਮੁੱਢ ਬਣਿਆ। ਪੰਜਾਬ ਨੂੰ ਉਜਾੜਨ ਦਾ ਮੁੱਢ ਤਾਂ 1947 ਤੋਂ ਪਹਿਲੇ ਬਣ ਲਿਆ ਸੀ। ਜਿਸ ਵੇਲੇ ਦੇਸ਼ ਦੀ ਵੰਡ ਹੋਈ, ਸਾਰਾ ਉਪਜਾਊ ਇਲਾਕਾ ਪਾਕਿਸਤਾਨ ਨੂੰ ਥਾਲੀ 'ਚ ਪਾ ਕੇ ਰੱਖ ਦਿੱਤਾ। ਫਿਰ ਇੱਥੇ ਆਏ ਟੁੱਟਦੇ ਭੱਜਦੇ, ਉਹਨਾਂ ਨੂੰ ਮਾਰਿਆ, ਕੁੱਟਿਆ ਗਿਆ, ਕੁੱਟਿਆ ਗਿਆ। ਜੇ ਸੰਘੀ ਢਾਂਚੇ ਦੀ ਰੱਖਿਆ ਤਾਂ ਇਹਨਾਂ ਦੀ ਸੰਘੀ ਕੁੱਟ ਦਿੱਤੀ। ਇਸ ਕਰਕੇ ਇਹ ਚਾਹੁੰਦੇ ਹੀ ਨਹੀਂ, ਜਿਹੜਾ ਬਾਕੀ ਬਚਿਆ ਇਹਨੂੰ ਵੀ ਬਰਬਾਦ ਕਰਨਾ ਚਾਹੁੰਦੇ ਆ। ਪਤਾ ਨਹੀਂ ਇਹ ਕੀ ਚਾਹੁੰਦੇ ਆ, ਭੁੱਖੇ ਭਵਾ ਮਰ ਜਾਣਾ, ਲੋਕਾਂ ਕੋਲ ਮੰਗਣ, ਆਪਣਿਆਂ ਤੋਂ ਨਹੀਂ ਕੁਛ ਵੀ ਦੇਣਾ। ਜਿਹੜਾ ਰਹਿ ਗਿਆ ਉਹ ਲੋਕ ਜਾਣਗੇ, ਫਿਰ ਇਹ ਕੀ ਕਰਨਗੇ? ਹੁਣ ਇਹ ਦੇਖਣਾ ਚਾਹੁੰਦੇ ਆ ਵੀ ਪੰਜਾਬ 'ਚ ਕਿੰਨੀ ਕੁ ਤਾਕਤ ਆ, ਤਾਂ ਇਹ ਸਭ ਕੁਛ ਦੇਖਿਆ ਆ, ਤਾਂ ਹੁਣ ਇਹਨਾਂ ਨੂੰ ਬਰਬਾਦ ਕਰਨ ਲਈ ਹੋਰ ਤਰੀਕੇ ਲੱਭਣਗੇ। ਤੁਹਾਨੂੰ ਲੱਗਦਾ ਕਿ ਪੰਜਾਬ ਦੀ ਅਣਖ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ? ਅਣਖ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ। ਹੁਣ ਦੇਖ ਰਹੇ ਕਿ ਕਿੰਨੀ ਕੁ ਇਹਨਾਂ ਚਿਰ ਤਾੜੇ ਆ, ਉਹ ਤੜਨ ਨੂੰ ਭੰਨਣ ਲਈ ਹੋਰ ਤਰੀਕੇ ਲੱਭਣਗੇ। ਜਿੱਦਾਂ ਕਾਂਗਰਸ ਲੱਭਦੀ ਸੀ, ਸੇਮ ਦੋਨੋਂ ਇੱਕੋ ਹੀ ਆ, ਕੋਈ ਫਰਕ ਨਹੀਂ। ਚਲੋ ਠੀਕ ਠੀਕ ਹੈ ਹਰਦੀਪ ਜੀ, ਤੁਸੀਂ ਸੜਕਾਂ 'ਤੇ ਕੱਢ ਕੇ ਇਹਨਾਂ ਨੂੰ ਦੇਖ ਲਿਆ ਕਿੱਦਾਂ ਦੇ ਹੈਗੇ ਆ। ਠੀਕ ਠੀਕ ਹੈ ਹਰਦੀਪ ਜੀ, ਤੁਸੀਂ ਜਿਹੜਾ ਸਵਾਲ ਰੱਖ ਰਹੇ ਹੋ। ਧਾਲੀਵਾਲ ਸਾਹਿਬ, ਇਹ ਇਹਨਾਂ ਦੇ ਸਵਾਲ ਦੇ ਵਿੱਚ ਬੜੀ ਸੰਜੀਦਗੀ ਹੈ, ਬੜਾ ਬੜਾ ਪਿਛੋਕੜ ਛੁਪਿਆ ਹੋਇਆ। 1947 ਦਾ ਦਰਦ ਵੀ ਹੈਗਾ। ਇਹ ਉਹ ਕਹਿ ਰਹੇ ਉਜਾੜੇ ਦਾ ਮੁੜ ਤਾਂ ਉਦੋਂ ਬੰਨਿਆ ਜਾ ਚੁੱਕਿਆ ਸੀ, ਹੁਣ ਤਾਂ ਚੈੱਕ ਕਰਦੇ ਪਏ, ਟੈਸਟ ਕਰਦੇ ਪਏ, ਟੀਕਾ ਲਾ ਕੇ ਵੀ ਪੰਜਾਬ ਵਿੱਚ ਹੁਣ ਕਿੰਨੀ ਅਣਖ ਬਾਕੀ ਹੈ, ਪੰਜਾਬ ਦਾ ਯੂਥ ਆ ਜਿਹੜਾ ਹੁਣ ਕਿੰਨਾ ਸੜਕਾਂ 'ਤੇ ਆ ਸਕਦਾ। ਧਾਲੀਵਾਲ ਸਾਹਿਬ, ਨਹੀਂ ਦੇਖੋ, ਇਹਨਾਂ ਦੀ ਗੱਲ ਠੀਕ ਹੋ ਸਕਦੀ ਆ ਆਪਣੇ ਪੱਧਰ 'ਤੇ ਕਿ ਲਾਇਲਪੁਰ ਦਾ ਇਲਾਕਾ ਸੀਗਾ, ਲਾਇਲਪੁਰ ਦਾ ਇਲਾਕਾ ਸੀਗਾ, ਉਹ ਸਭ ਤੋਂ ਵੱਧ ਜਰਖੇਜ਼ ਸੀਗਾ। ਅਸਲ ਵਿੱਚ ਹੋਇਆ ਕੀ ਸੀਗਾ, ਥੋੜ੍ਹੀ ਮੈਂ ਤੁਹਾਨੂੰ ਬੈਠਣ ਦੱਸਾਂ ਕਿ ਇੱਧਰੋਂ ਪੰਜਾਬ ਤੋਂ ਕਿਸਾਨ ਜਾ ਕੇ, ਖਾਸ ਕਰਕੇ ਦੁਆਬੇ 'ਚੋਂ ਬਹੁਤ ਸਾਰੇ ਕਿਸਾਨ ਸੀ ਜਾ ਕੇ, ਉਹ ਲਾਇਲਪੁਰ ਜਾ ਕੇ ਉਹਨਾਂ ਨੇ ਵਸਾਇਆ ਸੀ। ਲਾਇਲਪੁਰ ਵਿੱਚ ਉਹਨਾਂ ਨੇ ਖੇਤੀ ਸ਼ੁਰੂ ਕੀਤੀ। ਜਿਹੜੇ ਅੰਗਰੇਜ਼ ਲੋਕ ਸੀ ਉੱਥੇ ਉਹਨਾਂ ਨੂੰ ਲੈ ਕੇ ਗਏ, ਉਹਨਾਂ ਨੇ ਉੱਥੋਂ ਦੀਆਂ ਜ਼ਮੀਨਾਂ ਨੂੰ ਚਾਲੂ ਕੀਤਾ, ਜ਼ਮੀਨਾਂ ਨਿਖਾਰੀਆਂ, ਵਧੀਆ ਬਣਾਈਆਂ, ਸਵਾਰੀਆਂ, ਔਰ ਕੁਦਰਤੀ ਉਦੋਂ ਬਾਅਦ ਥੋੜ੍ਹੀ ਦੇਰ ਬਾਅਦ ਕੀ 1947 ਵਿੱਚ ਵੰਡ ਹੋ ਗਈ, ਅਤੇ ਉੱਥੋਂ ਬਹੁਤ ਸਾਰੇ ਲੋਕਾਂ ਨੂੰ ਲਾਇਲਪੁਰ ਦੇ ਇਲਾਕੇ ਵਿੱਚੋਂ ਇੱਧਰ ਆਉਣਾ ਪਿਆ। ਲਾਇਲਪੁਰ ਦਾ ਇਲਾਕਾ ਸੀਗਾ ਬਹੁਤ ਸਾਰਾ, ਬਹੁਤ ਜ਼ਿਆਦਾ ਜਖੀ ਸੀ, ਜਿਵੇਂ ਆਪਾਂ ਕਹਿੰਦੇ ਹਾਂ ਕਿ ਸਰਦਾਰ ਭਗਤ ਸਿੰਘ ਖਟਖੜ ਕਲਾਂ ਦੇ ਰਹਿਣ ਵਾਲੇ ਸੀ, ਹੈ ਨਾ, ਖਟਖੜ ਕਲਾਂ ਦੇ ਰਹਿਣ ਵਾਲੇ ਸੀਗੇ, ਹੈ ਨਾ। ਪਰ ਅਤੇ ਉਹਨਾਂ ਦਾ ਪਰਿਵਾਰ ਵੀ ਇਸ ਤਰ੍ਹਾਂ ਖੇਤੀ ਵਾਸਤੇ ਉੱਧਰ ਪਾਕਿਸਤਾਨ ਵਾਲੇ ਪਾਸੇ ਚਲਾ ਗਿਆ ਸੀਗਾ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਹੈ, ਪਹਿਲਾਂ ਤਾਂ ਉਦੋਂ ਇਕੱਲਾ ਇਕੱਠਾ ਪੰਜਾਬ ਹੀ ਹੁੰਦਾ ਸੀਗਾ, ਅਤੇ ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਦੁਆਬੇ 'ਚ ਖੇਤੀ ਕਰਨ ਵਾਸਤੇ ਉੱਧਰ ਗਏ ਹੋਏ ਸੀਗੇ। ਅਤੇ ਜਦੋਂ ਇਹ ਵੰਡ ਹੋਈ, ਠੀਕ ਹੈ ਕਿ ਬਹੁਤ ਸਾਰਾ ਜਿਹੜਾ ਜਰਖੇਜ਼ ਇਲਾਕਾ ਸੀ, ਉਪਜਾਊ ਇਲਾਕਾ ਸੀ, ਉਸ ਪਾਸੇ ਰਹਿ ਗਿਆ, ਪਰ ਪੰਜਾਬ ਦੇ ਕਿਸਾਨਾਂ ਨੇ ਇੱਥੇ ਆ ਕੇ ਵੀ ਬੜੀ ਮਿਹਨਤ ਕੀਤੀ। ਜਿਹੜੇ ਕਿਸਾਨ ਉੱਧਰੋਂ ਆਏ ਸੀ, ਉਹਨਾਂ ਨੇ ਜਿਵੇਂ ਸਾਡੇ ਕੋਲ ਸਮਾਣਾ ਪਾਤਰਾਂ ਦੀ ਬੈਲਟ ਹੈ, ਇੱਥੇ ਬਹੁਤ ਸਾਰੇ ਕਿਸਾਨ ਉਹ ਵਸੇ ਹੋਏ ਨੇ, ਉਹਨਾਂ ਨੇ ਬਹੁਤ ਕੰਮ ਸਰ ਪੰਜਾਬ ਦੇ ਕਿਸਾਨਾਂ ਨੇ ਤਾਂ ਸਰ ਉੱਥੇ ਜਾ ਕੇ ਮੱਲਾਂ ਮਾਰੀਆਂ, ਉੱਥੇ ਜਾ ਕੇ ਬੰਜਰ ਜ਼ਮੀਨਾਂ ਨੂੰ ਹਰਾ ਕਰਤਾ, ਜਿੱਥੇ ਇਹ ਸੋਚਦੇ ਸੀਗੇ ਉੱਥੇ ਜਾਨਵਰ ਹੀ ਵੱਸਦੇ ਆ, ਹੋਰ ਕੋਈ ਆ ਹੀ ਨਹੀਂ ਸਕਦਾ ਉੱਥੇ, ਉੱਥੇ ਪੰਜਾਬ ਦੇ ਕਿਸਾਨਾਂ ਨੇ ਮਿਹਨਤ ਕੀਤੀ ਹੈ। ਤਰਾਈ ਦੇ ਏਰੀਏ ਵਿੱਚ ਅੱਜ ਤੋਂ 50-60 ਸਾਲ ਪਹਿਲਾਂ ਜੰਗਲੀ ਜੰਗਲ ਸੀ, ਉੱਥੇ ਮੱਛਰ ਹੀ ਮੱਛਰ ਸੀ, ਉੱਥੇ ਮਾਰਸ਼ੀ ਲੈਂਡ ਸੀਗੀ, ਜੋਕਾਂ ਹੀ ਜੋਕਾਂ ਹੁੰਦੀਆਂ ਸੀ ਤਕਰੀਬਨ। ਅਤੇ ਪਰ ਪੰਜਾਬ ਦੇ ਲੋਕਾਂ ਨੇ ਉੱਥੇ ਜਾ ਕੇ ਵੀ ਉਹਨੂੰ ਇੰਨਾ ਜਰਖੇਜ਼ ਬਣਾਤਾ ਕਿ ਹੁਣ ਹਰੇਕ ਦੀ ਅੱਖ ਉਸ ਇਲਾਕੇ 'ਤੇ ਹੈਗੀ, ਹੁਣ ਉੱਥੇ ਵੀ ਆਪਣੇ ਜ਼ਿਮੀਂਦਾਰਾਂ ਨੂੰ ਕਾਫ਼ੀ ਡਰ ਮਹਿਸੂਸ ਹੋ ਰਿਹਾ, ਸੰਕਟ ਮਹਿਸੂਸ ਕਰ ਰਹੇ ਹਨ, ਜ਼ਮੀਨਾਂ ਨਾ ਨਹੀਂ ਕੀਤੀਆਂ ਜਾ ਰਹੀਆਂ, ਕਦੇ ਕੋਈ ਟ੍ਰਾਈਬਲ ਐਕਟ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਡਰਾ ਵੀ ਉੱਤੇ ਜਾਂਦੇ ਨੇ, ਕਾਫ਼ੀ ਮੁਸ਼ਕਲਾਂ ਉੱਥੇ ਵੀ ਲੋਕਾਂ ਨੂੰ ਆ ਰਹੀਆਂ ਨੇ, ਖਾਸ ਕਰ ਏਕਲੋ ਜ਼ਿਲ੍ਹੇ ਵਿੱਚ ਮੁਸ਼ਕਲ ਪੇਸ਼ ਆ। ਧਾਲੀਵਾਲ ਸਾਹਿਬ, ਜਿਹੜੀਆਂ ਗੱਲਾਂ ਤੁਸੀਂ ਸਾਰੀਆਂ ਦੱਸ ਰਹੇ ਹੋ, ਮਾਫ਼ ਕਰਨਾ ਮੈਂ ਵਿੱਚੋਂ ਤੁਹਾਨੂੰ ਕਈ ਵਾਰੀ ਰੋਕ ਵੀ ਦਿੰਦਾ। ਧਾਲੀਵਾਲ ਸਾਹਿਬ, ਇਹ ਸਾਰੀਆਂ ਚੀਜ਼ਾਂ ਕੇਂਦਰ ਸਰਕਾਰ ਨੂੰ ਨਹੀਂ ਪਤਾ ਸਰ? ਤੁਸੀਂ ਕਹਿ ਰਹੇ ਹੋ ਕਿ ਇਹ ਮਾਡਲ ਆ ਸਾਰੀ ਦੁਨੀਆ ਵਿੱਚ ਫੇਲ ਹੋ ਚੁੱਕੇ, ਅਸੀਂ ਉਹਨਾਂ ਮਾਡਲਸ ਨੂੰ ਅਪਣਾ ਰਹੇ ਹਾਂ, ਜਿੰਨੇ ਕਾਲਰ ਸਰ ਗੱਲ ਕਰਦੇ ਪਏ ਉਹ ਵੀ ਇਹ ਗੱਲ ਕਹਿ ਰਹੇ ਹੈਗੇ ਆ। ਧਾਲੀਵਾਲ ਸਾਹਿਬ, ਕੇਂਦਰ ਸਰਕਾਰ ਦੇ ਸਲਾਹਕਾਰ ਬੜੇ ਤਕੜੇ ਹੁੰਦੇ, ਧਾਲੀਵਾਲ ਸਾਹਿਬ ਉਹ ਵੀ ਕੋਈ ਸੋਚ ਸਮਝ ਕੇ ਫੈਸਲੇ ਲੈ ਰਹੇ ਆ ਜਾਂ ਨਹੀਂ ਲੈ ਰਹੇ? ਨਹੀਂ, ਕੇਂਦਰ ਸਰਕਾਰ ਨੂੰ ਕਈ ਵਾਰੀ ਗਲਤ ਫਹਿਮੀ ਵੀ ਹੋ ਜਾਂਦੀ ਹੈਗੀ। ਹੁਣ ਸਾਡੇ ਕੋਲ ਅਸਲ ਵਿੱਚ ਫੂਡ ਬਹੁਤ ਸਾਰਾ ਸਰਪਲਸ ਪਿਆ, ਉਹਨਾਂ ਨੂੰ ਲੱਗਦਾ ਕਿ ਸਾਡੇ ਕੋਲ 3-4 ਸਾਲ ਦਾ ਬਫਰ ਸਟਾਕ ਪਿਆ ਹੈਗਾ, ਕੇਂਦਰ ਕੋਲ 700-800 ਲੱਖ ਟਨ ਉਹਨਾਂ ਕੋਲ ਵਾਧੂ ਅਨਾਜ ਪਿਆ ਹੈਗਾ ਇਸ ਵੇਲੇ, ਤਾਂ ਉਹਨੂੰ ਲੱਗ ਰਿਹਾ ਕਿ ਅਨਾਜ ਬਹੁਤ ਕਾਫ਼ੀ ਹੈ, ਅਤੇ ਅਸੀਂ ਇਸ ਤਰ੍ਹਾਂ ਦੀਆਂ ਪੋਲਿਸੀ ਬਣਾ ਸਕਦੇ ਹਾਂ ਜਿਹਨਾਂ ਨਾਲ ਕਿ ਲੈ ਕੇ ਖੇਤੀ ਬਾਰੇ ਮਤਲਬ ਕਾਰਪੋਰੇਟ ਸੈਕਟਰ ਕੋਲ ਅਸੀਂ ਫਿਰ ਵਾਧੂ ਕਣਕ ਸਰ ਸਮੁੰਦਰਾਂ 'ਚ ਸਿੱਟਿਆ ਕਰਾਂਗੇ। ਧਾਲੀਵਾਲ ਸਾਹਿਬ, ਬਿਲਕੁਲ, ਮੈਂ ਕਹਿਣਾ ਕਿ ਉਹਨਾਂ ਨੂੰ ਗਲਤ ਫਹਿਮੀ ਹੈਗੀ, ਗਲਤ ਫਹਿਮੀ ਇਸ ਕਰਕੇ ਕਿ ਸਾਡੇ ਕੋਲ 130 ਕਰੋੜ ਦੀ ਆਬਾਦੀ ਵੀ ਹੈਗੀ ਹੈ। ਜੇ ਫਰਜ਼ ਕਰੋ ਸਾਡੇ ਦੇਸ਼ ਵਿੱਚ 2 ਸਾਲ ਸੋਕਾ ਪੈ ਜੇ ਜਾਂ 3 ਸਾਲ ਲਗਾਤਾਰ ਸੋਕਾ ਪੈ ਜੇ ਜਾਂ ਕੋਈ ਇਹੋ ਜਿਹੀ ਘਟਨਾ ਵਾਪਰ ਜੇ, ਤਾਂ ਜਿਹੜਾ ਇਹ ਸਾਡੇ ਕੋਲ ਸਟਾਕ ਬਫਰ ਸਟਾਕ ਪਿਆ ਇਹ ਤਾਂ ਦਿਨਾਂ 'ਚ ਹੀ ਮੁੱਕ ਜਾਏਗਾ। 130 ਕਰੋੜ ਲੋਕਾਂ ਨੂੰ ਫੀਡ ਕਰਨਾ
ਬਹੁਤ ਕੋਈ ਆਸਾਨ ਗੱਲ ਨਹੀਂ ਹੈ। ਧਾਲੀਵਾਲ ਸਾਹਿਬ, ਇਸ ਦੇ ਨਾਲ ਆਵਾਮ ਦਾ ਸਵਾਲ ਇਹ ਵੀ ਹੈਗਾ ਕਿ ਇੰਨਾ ਬਫਰ ਸਟਾਕ ਪਿਆ, ਜਦੋਂ ਸਾਡੇ ਕੇਂਦਰੀ ਮੰਤਰੀ ਕਹਿਣ ਕਿ 3 ਸਾਲ ਤੋਂ ਵਧੇਰੇ ਸਾਡੇ ਕੋਲ ਸਟਾਕ ਪਿਆ, ਉਸ ਦੇ ਬਾਵਜੂਦ ਮਜ਼ਦੂਰ ਸੜਕ 'ਤੇ ਤੁਰਦਾ ਹੋਇਆ ਮਰ ਜਾਵੇ ਧਾਲੀਵਾਲ ਸਾਹਿਬ, ਅੰਨ ਉਹਨੂੰ ਨਾ ਮਿਲੇ, ਇਹ ਸਵਾਲ ਲੋਕਾਂ ਦੇ ਮਨ ਵਿੱਚ ਹੈਗਾ ਧਾਲੀਵਾਲ ਸਾਹਿਬ? ਅਸਲ ਵਿੱਚ ਉਹ ਬਫਰ ਸਟਾਕ ਨਹੀਂ ਹੈਗਾ, ਉਹ ਵੀ ਇੱਕ ਆਪਣੇ ਆਪ ਨੂੰ ਆਪਾਂ ਬਫਰ ਸਟਾਕ ਨੂੰ ਕਹਿ ਦਿੰਦੇ ਹਾਂ, ਸਰਕਾਰ ਕਹਿੰਦੀ ਹੈ ਕਿ ਆਪਾਂ ਮੰਨ ਲੈਂਦੇ। ਅਸਲ ਵਿੱਚ ਗੱਲ ਇਹ ਹੈਗੀ ਕਿ ਬਹੁਤ ਸਾਰੀ ਜਿਹੜੀ ਸਾਡੀ ਪਾਪੂਲੇਸ਼ਨ ਹੈਗੀ, ਸਾਡੇ ਬਹੁਤ ਸਾਰੇ ਲੋਕ ਹੈਗੇ ਨੇ, ਖਾਸ ਕਰਕੇ 30% ਇਹੋ ਜਿਹੇ ਲੋਕ ਨੇ ਜਿਹੜੇ ਵਿਚਾਰੇ ਇੱਕ ਡੰਗ ਉਹਨਾਂ ਕੋਲੇ ਸ਼ਾਮ ਨੂੰ ਖਾਣਾ ਖਾਣ ਵਾਸਤੇ ਪੈਸੇ ਨਹੀਂ ਹੁੰਦੇ। ਉਹਨਾਂ 'ਚੋਂ ਬਹੁਤ ਸਾਰੇ ਲੋਕ ਇੱਕ ਡੰਗ ਦੀ ਰੋਟੀ ਖਾਂਦੇ ਨੇ, ਬਹੁਤ ਸਾਰੇ ਲੋਕ ਭੁੱਖੇ ਸੌਂਦੇ ਨੇ, ਉਹਨਾਂ ਦੀ ਜਿਹੜੀ ਪਰਚੇਜਿੰਗ ਕਪੈਸਿਟੀ ਨਹੀਂ ਹੈਗੀ, ਇਸ ਕਰਕੇ ਸਾਡੇ ਕੋਲ ਫੂਡ ਸਟਾਕ ਵੱਧ ਪਿਆ। ਜੇ ਉਹਨਾਂ ਲੋਕਾਂ ਦੀ ਪਰਚੇਜਿੰਗ ਕਪੈਸਿਟੀ ਬਣ ਜਾਏ ਤਾਂ ਸਾਡੇ ਕੋਲ ਇੱਕ ਵੀ ਦਾਣਾ ਵਾਧੂ ਨਹੀਂ ਰਹੇਗਾ। ਮੈਂ ਤਲਵਾ ਸਾਹਿਬ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ। ਹੁਣੇ ਤਸਵੀਰਾਂ ਤੁਸੀਂ ਦੇਖ ਰਹੇ ਸੀਗੇ, ਲੰਗਰ ਚੱਲਦੇ ਪਏ ਅੰਦੋਲਨ ਦੇ ਨਾਲ ਨਾਲ। ਇਹ ਜਿਹੜੀ ਗੁਰੂ ਨਾਨਕ ਦੇਵ ਜੀ ਹਰਾਂ ਨੇ ਇੱਕ ਪ੍ਰਥਾ ਜਿਹੜੀ ਸਾਨੂੰ ਦਿੱਤੀ ਹੈ ਕੀ ਹੈ, ਉਸ ਪ੍ਰਥਾ ਦੇ ਨਾਲ ਅਸੀਂ ਅੱਗੇ ਵੱਧਦੇ ਪਏ ਹਾਂ। ਪਰ ਸਵਾਲ ਇਹ ਹੈਗਾ ਕਿ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ, ਉਸ ਨੂੰ ਭੁੱਖਾ ਮਾਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ? ਉਸ ਨੂੰ ਉਸ ਦੀ ਹੋਂਦ ਨੂੰ ਖਤਰਾ ਤਾਂ ਨਹੀਂ ਦਿੱਤਾ ਜਾ ਰਿਹਾ ਹੈਗਾ? ਉਸ ਦੇ ਉੱਤੇ ਸੰਕਟ ਤਾਂ ਨਹੀਂ ਵਧਾਇਆ ਜਾ ਰਿਹਾ? ਬਹੁਤ ਸਾਰੇ ਸਵਾਲ ਹੈ, ਅਸੀਂ ਉਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਦੇ ਪਏ। ਪਰ ਸਰਕਾਰਾਂ ਦੀਆਂ ਨੀਤੀਆਂ ਨੂੰ ਅਸੀਂ ਕਿਵੇਂ ਸਮਝਦੇ ਹਾਂ, ਕਿਵੇਂ ਪੜ੍ਹਦੇ ਹਾਂ, ਉਹਨਾਂ ਦਾ ਭਵਿੱਖ ਕੀ ਹੁੰਦਾ, ਉਸ ਨੂੰ ਵੀ ਸਮਝਣਾ ਪਵੇਗਾ। ਜਦੋਂ ਅਸੀਂ ਨਾਲ ਫੈਕਟਸ ਕੋਲ ਰੱਖਦੇ ਹਾਂ, ਉਦੋਂ ਅਸੀਂ ਅਮੈਰੀਕਨ ਮਾਡਲ ਦਾ ਜੋ ਜ਼ਿਕਰ ਕਰਦੇ ਹਾਂ, ਚਾਈਨਾ ਦਾ ਜੋ ਜ਼ਿਕਰ ਕਰਦੇ ਹਾਂ, ਅਸੀਂ ਸਾਨੂੰ ਉਹ ਤੋਂ ਸਿੱਖਣਾ ਕੀ ਪਵੇਗਾ? ਇਹ ਸਰਕਾਰਾਂ ਨੂੰ ਵੀ ਸਿੱਖਣਾ ਪਵੇਗਾ, ਸਾਨੂੰ ਵੀ ਸਮਝਣਾ ਪਵੇਗਾ ਕਿ ਅਸੀਂ ਕਿੱਧਰ ਜਾ ਰਹੇ ਹਾਂ। ਪਾਣੀ ਅਸੀਂ ਤਾਂ ਨਹੀਂ ਖਰਾਬ ਕਰ ਰਹੇ ਕਿ, ਜ਼ਮੀਨ ਅਸੀਂ ਤਾਂ ਨਹੀਂ ਖਰਾਬ ਕਰ ਰਹੇ ਕਿ, ਜਵਾਨੀ ਨੂੰ ਅਸੀਂ ਤਾਂ ਨਹੀਂ ਬਰਬਾਦ ਕਰ ਰਹੇ ਕਿ, ਸਾਨੂੰ ਸਮਾਜਿਕ ਪੱਧਰ 'ਤੇ ਵੀ ਸੋਚਣਾ ਪਵੇਗਾ। ਇਹ ਅੰਦੋਲਨਾਂ ਦਾ ਹਾਸਲ ਤਾਂ ਹੀ ਹੈ ਜੇ ਅਸੀਂ ਸਾਰੇ ਪੱਧਰ ਤੋਂ ਸੋਚਾਂਗੇ, ਕਲਾ ਸਰਕਾਰੀ ਪੱਧਰ 'ਤੇ ਸੋਚ ਕੇ ਬਹਿ ਗਏ, ਤਾਂ ਅਸੀਂ ਆਪਦੀ ਜ਼ਿੰਮੇਵਾਰੀ ਛੱਡਤੀ, ਆਪਦੇ ਫਰਜ਼ਾਂ ਨੂੰ ਅਸੀਂ ਜੇ ਪਾਸੇ ਕਰਤਾ, ਤਾਂ ਫਿਰ ਅਸੀਂ ਅੱਗੇ ਨਹੀਂ ਵੱਧ ਸਕਦੇ ਕਿ। ਕੁੱਲ ਮਿਲਾ ਕੇ ਸਰਕਾਰਾਂ ਦੀ ਨੀਤੀਆਂ ਦੇ ਨਾਲ ਨਾਲ ਸਾਨੂੰ ਆਪਣੀਆਂ ਨੀਤੀਆਂ ਵੀ ਬਦਲਣੀਆਂ ਪੈਣਗੀਆਂ। ਵਾਪਸ ਆ ਰਹੇ ਹਾਂ, ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਅਸੀਂ। ਅੰਦਰਤਾ ਅੰਦੋਲਨ ਦਾ ਅੰਜਾਮ ਕੀ ਹੈ, ਸਰਬਜੀਤ ਧਾਲੀਵਾਲ ਸੀਨੀਅਰ ਪੱਤਰਕਾਰ ਸਾਡੇ ਨਾਲ ਮੌਜੂਦ ਹੈਗੇ ਆ। ਧਾਲੀਵਾਲ ਸਾਹਿਬ, ਮੈਂ ਆ ਰਿਹਾ ਤੁਹਾਡੇ ਕੋਲ ਇੱਕ ਮਿੰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਰ ਕਿੱਥੋਂ ਬੋਲ ਰਹੇ ਜੀ, ਕੌਣ ਬੋਲ ਰਹੇ, ਸਵਾਗਤ ਹੈ ਤੁਹਾਡਾ। ਹਾਂਜੀ, ਮੈਂ ਜੀਤ ਸਿੰਘ ਬੋਲਦਾ ਜੀ, ਐਵਲਿੰਗ ਟੈਕਸਸ। ਹਾਂਜੀ ਹਾਂਜੀ ਸਰ, ਤੁਸੀਂ ਆਪਣਾ ਸਵਾਗਤ ਕਰਦੇ ਹੋ। ਰਣਜੀਤ ਸਿੰਘ ਜੀ, ਹਾਂਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਸਭ ਤੋਂ ਵੱਡੀ ਗਲਤੀ ਕੀਤੀ ਹੈ ਸਾਡੇ ਲੀਡਰਾਂ ਨੇ, ਮਾਸਟਰ ਤਾਰਾ ਸਿੰਘ। ਅੱਜ ਦੇ ਸਰ, ਅੱਜ ਦੇ ਸੰਦਰਭ ਵਿੱਚ ਆਪਾਂ ਕੁਝ ਕਹਿ ਸਕਦੇ ਹਾਂ? ਹਾਂਜੀ, ਅੱਜ ਦੇ ਸੰਦਰਭ ਦੇ ਵਿੱਚ ਇਹੀ ਮੈਂ ਕਹਿਣਾ ਚਾਹੁੰਦਾ, ਇੱਥੇ ਸਾਰੇ ਪਾਰਟੀਆਂ ਨੂੰ, ਕਾਂਗਰਸ, ਅਕਾਲੀ ਜਾਂ ਜੋ ਬੀਜੇਪੀ ਆ ਜਾਂ ਆਮ ਆਦਮੀ ਪਾਰਟੀ ਆ, ਜੇ ਤਾਂ ਸੱਚੇ ਪੰਜਾਬੀ ਆ, ਇੱਕ ਸਟੇਜ ਤੇ ਇਕੱਠੇ ਹੋ ਕੇ, ਇੱਕ ਮੰਚ ਤੇ ਇਕੱਠੇ ਹੋ ਕੇ ਇਹ ਡਿਮਾਂਡ ਕਰਨ, ਇਹ ਪੂਰੀ ਹੋਊਗੀ। ਜੇ ਇੱਥੇ ਵੀ ਗੁਜ਼ਾਰੀ ਕਰਨੀ ਹੈ, ਪੂਰੀ ਨਹੀਂ ਹੋਣੀ। ਸੈਂਟਰ ਨੇ ਹਮੇਸ਼ਾ ਇਹ ਚਾਲਾਂ ਚੱਲੀਆਂ, ਇੱਕ ਵੀ ਤੁਹਾਡੇ ਨਾਲ ਵਾਅਦਾ ਪੂਰਾ ਨਹੀਂ ਕੀਤਾ ਆਜ਼ਾਦੀ ਤੋਂ ਲੈ ਕੇ ਹੁਣ ਤੱਕ। ਮੈਂ ਇੰਨੇ ਕਹਿਣਾ ਚਾਹੁੰਦਾ। ਚਲੋ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਤੁਹਾਡਾ। ਧਾਲੀਵਾਲ ਸਾਹਿਬ, ਇਹਨਾਂ ਨੇ ਮਾਸਟਰ ਤਾਰਾ ਸਿੰਘ ਤੋਂ ਗੱਲ ਸ਼ੁਰੂ ਕਰਨੀ ਚਾਹੀਦੀ ਸੀ, ਬੈਰ ਮੈਂ ਅੱਜ ਦੇ ਸੰਦਰਭ ਵਿੱਚ ਇਹਨਾਂ ਤੋਂ ਸਵਾਲ ਕਰ ਲਿਆ, ਫਿਰ ਆਪਾਂ ਬਹੁਤ ਦੂਰ ਚਲੇ ਜਾਵਾਂਗੇ ਨਹੀਂ ਤਾਂ। ਧਾਲੀਵਾਲ ਸਾਹਿਬ, ਇਹ ਕਹਿੰਦੇ ਵੀ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਠਾ ਹੋਣਾ ਪਊਗਾ ਤਾਂ ਹੀ ਮਸਲੇ ਦਾ ਹੱਲ ਨਿਕਲ ਸਕਦਾ। ਸਰ, ਸਾਰਿਆਂ ਨੂੰ ਕੇਂਦਰ ਸਰਕਾਰ 'ਤੇ ਸ਼ੱਕ ਕਿਉਂ ਰਹਿੰਦਾ, ਅਤੇ ਇੱਥੋਂ ਦੀ ਜਿਹੜੀ ਸਿਆਸਤ ਹੈ ਉਹ ਸਰ ਦੇਖਦੀ ਵੀ ਪਈ ਹੈ? ਜਿਸ ਤਰੀਕੇ ਇਹਨਾਂ ਨੇ ਵੱਖ ਵੱਖ ਕੋਈ ਟਰੈਕਟਰ 'ਤੇ ਚੜ੍ਹਿਆ ਫਿਰਦਾ, ਕੋਈ ਉਹਨਾਂ 'ਤੇ ਇਲਜ਼ਾਮ ਲਾਈ ਜਾਂਦਾ, ਕੋਈ ਕਹਿੰਦਾ ਤੁਸੀਂ APMCA ਐਕਟ ਦੇ ਵਿੱਚ ਸੋਧਾ ਰੱਦ ਕਰੋ, ਆਰਟੀਕਲ 371 ਦਾ ਜ਼ਿਕਰ ਕੀਤਾ ਜਾ ਰਿਹਾ, ਪਰ ਸਾਰਿਆਂ ਦੀਆਂ ਸਟੇਜਾਂ ਵੱਖੋ ਵੱਖਰੀਆਂ ਸਰ, ਰਾਹ ਇਕੱਠਾ ਨਹੀਂ ਹੈਗਾ। ਜਿਵੇਂ ਕਿਸਾਨ ਜਥੇਬੰਦੀਆਂ ਹੁਣ ਇਕੱਠੀਆਂ ਦਿਖਾਈ ਦੇ ਰਹੀਆਂ, ਬਾਕੀ ਹਰ ਵਾਰ ਇਕੱਠਾ ਦਿਖਾਈ ਦੇ ਰਿਹਾ, ਪਰ ਇਹ ਲੋਕ ਇਕੱਠੇ ਨਹੀਂ ਹੋ ਰਹੇ। ਧਾਲੀਵਾਲ ਸਾਹਿਬ, ਇਹਨਾਂ ਦਾ ਸਵਾਲ ਦਰੁਸਤ ਹੈਗਾ ਇਹ ਵਾਲਾ? ਦੇਖੋ, ਜਿਹੜੀ ਪੋਲੀਟੀਕਲ ਪਾਰਟੀ ਹੈ, ਉਹਨਾਂ ਦਾ ਮਕਸਦ ਇੱਕੋ ਇੱਕ ਹੈ ਕਿ ਉਹ ਵੋਟਾਂ। ਉਹਦਾ ਕਿਸਾਨਾਂ ਨਾਲ ਪਤਾ ਨਹੀਂ ਕਿੰਨੀ ਕੁ ਹਮਦਰਦੀ ਹੈ, ਇਹਦਾ ਅੰਦਾਜ਼ਾ ਲਾਉਣਾ ਮੁਸ਼ਕਲ ਹੈ ਇਸ ਵੇਲੇ। ਉਹ ਤਾਂ ਇੱਕੋ ਜਿਹਾ ਰੇਸ 'ਚ ਨੇ ਇਸ ਵੇਲੇ, ਮਤਲਬ ਇੱਕੋ ਜਿਹਾ ਬੁੜ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਹਮਦਰਦ, ਸਭ ਤੋਂ ਵੱਧ ਮੈਂ ਹਾਂ। ਸਿਰਫ ਇਸ ਤੋਂ ਇਲਾਵਾ ਇਹਨਾਂ ਦੇ ਅੰਦੋਲਨ ਦਾ ਅੰਜਾਮ ਏਦੋਂ ਵੱਧ ਨਹੀਂ ਕੱਢ ਸਕਦੇ ਸਿਆਸੀ ਪਾਰਟੀਆਂ? ਹਾਂ, ਇਹਨਾਂ ਦਾ ਕੰਪੀਟੀਸ਼ਨ ਚੱਲ ਰਿਹਾ ਹੈ, ਕਿਉਂਕਿ ਕਿਸਾਨ ਪਹਿਲਾਂ ਖੜੇ ਹੋ ਗਏ, ਇਹਨਾਂ ਨੂੰ ਲੱਗਾ ਕਿ ਅਸੀਂ ਪਿੱਛੇ ਰਹਿ ਗਏ, ਕਿਸਾਨ ਹੀ ਸਾਡੇ ਨਾਲ ਟੁੱਟਣਾ ਜਾਵੇ ਕਿਤੇ। ਹੁਣ ਦੂਸਰੀ ਹਰੇਕ ਪੋਲੀਟੀਕਲ ਪਾਰਟੀ ਵਿੱਚ ਇੱਕ ਰੇਸ ਲੱਗੀ ਹੋਈ ਹੈ, ਜਿਹੜੀ ਜਦੋਂ ਮੁਰੇ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਮੈਂ ਤੁਹਾਡੀ ਜ਼ਿਆਦਾ ਹਮਦਰਦ ਹਾਂ।
ਕਿਸਾਨੀ ਲੜ ਰਹੀ ਹੈ। ਕੱਲ ਕਿਸਾਨਾਂ ਨੇ ਵਧੀਆ ਗੱਲ ਕੀਤੀ, ਉਹਨਾਂ ਨੇ ਕਹਿਤਾ ਕਿ ਅਸੀਂ ਤੁਹਾਨੂੰ ਆਪਣੇ ਮੰਚ ਤੋਂ ਬੋਲਣ ਨਹੀਂ ਦੇਵਾਂਗੇ, ਅਸੀਂ ਇਹ ਚਾਹੁੰਦੇ ਕਿ ਤੁਹਾਡੀ ਰਾਜਨੀਤੀ ਸਾਡੇ ਜਿਹੜਾ ਦੇਸ਼ ਚੱਲ ਰਿਹਾ, ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ, ਉਹਨੂੰ ਖਰਾਬ ਕਰੇ। ਉਹਨਾਂ ਨੂੰ ਕਿਤੇ ਨਾ ਕਿਤੇ ਕਿਸਾਨਾਂ ਨੂੰ ਡਰ ਹੈ ਵੀ ਜੇ ਕਿਤੇ ਨਾ ਰਾਜਨੀਤਿਕ ਲੋਕ ਸਾਡੇ 'ਚ ਐਂਟਰ ਕਰ ਗਏ, ਹੋ ਸਕਦਾ ਕਿ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਹੈ ਕਿਤੇ ਉਹ ਕਾਨੂੰਨ ਫੇਲ ਨਾ ਕਰਾ ਦੇਣ ਇਹ ਲੋਕ। ਤੋ ਇਸ ਕਰਕੇ ਉਹ ਇਹਨਾਂ 'ਤੇ ਬਹੁਤਾ ਵਿਸ਼ਵਾਸ ਵੀ ਨਹੀਂ ਕਰ ਰਹੇ ਕਿਸਾਨ। ਪਰ ਤੇ ਤੁਹਾਨੂੰ ਲੱਗਿਆ ਤੁਸੀਂ ਦੇਖ ਹੀ ਰਿਹਾ ਹੋਣਾ ਜਿਹੜਾ ਐਟਮੋਸਫੀਅਰ ਪਿਛਲੇ 5-10 ਦਿਨਾਂ ਤੋਂ ਬਣਿਆ ਹੋਇਆ ਹੈ, ਉਹ ਕਿਵੇਂ ਆਪ 'ਚ ਕੰਪੀਟ ਕਰ ਰਹੇ ਨੇ। ਹਾਲਾਂਕਿ ਚਾਹੀਦਾ ਸੀ ਇਹਨਾਂ ਨੂੰ ਕਹਿਣਾ ਤਾਂ ਇਹ ਚਾਹੀਦਾ ਸੀ ਕਿਸਾਨਾਂ ਨੂੰ ਤੁਸੀਂ ਅੱਗੇ ਲੱਭੋ, ਅਸੀਂ ਜੋ ਤੁਸੀਂ ਪ੍ਰੋਗਰਾਮ ਕਰੋਗੇ ਦੇਵੋਗੇ ਅਸੀਂ ਉਹਨੂੰ ਮਗਰ ਰਹਿ ਕੇ ਉਹਦੀ ਸਪੋਰਟ ਕਰਾਂਗੇ। ਸਰ ਕਿਸਾਨਾਂ ਦੀ ਅਗਵਾਈ ਦੇ ਵਿੱਚ ਇਹ ਸਿਆਸੀ ਪਾਰਟੀਆਂ ਨੂੰ ਖੜਨਾ ਇਸ ਤੋਂ ਡਰ ਲੱਗਦਾ, ਕਿਸਾਨਾਂ ਦੀ ਅਗਵਾਈ ਵਿੱਚ ਜੇ ਖੜ ਜਾਣਗੇ ਤਾਂ ਇਹ ਨਹੀਂ, ਉਹ ਡਰ ਲੱਗਦਾ ਕਿਉਂਕਿ ਵੋਟਾਂ ਦੀ ਰਾਜਨੀਤੀ ਕਰ ਰਹੇ ਨੇ, ਤਾਂ ਜਿਹੜੇ ਪੋਲੀਟੀਕਲ ਪਾਰਟੀਆਂ ਹੈ ਉਹ ਆਪਣੀਆਂ ਵੋਟਾਂ ਦੀ ਰਾਜਨੀਤੀ ਕਰ ਰਹੇ ਹੈ। ਉਹ ਕਿਸਾਨੀ ਦਾ ਪਤਾ ਨਹੀਂ ਉਹਨਾਂ ਨੂੰ ਕਿੰਨੀ ਕੁ ਹਮਦਰਦੀ ਹੈ, ਇਸ ਦਾ ਅੰਦਾਜ਼ਾ ਲਾਉਣਾ ਕੋਈ ਆਪਾਂ ਲਾ ਹੀ ਸਕਦੇ ਹਾਂ ਕਿ ਉਹਨਾਂ ਨੂੰ, ਮੇਰਾ ਖਿਆਲ ਹੈ ਕਿ ਜਿੰਨਾ ਚਿਰ ਵੋਟਾਂ ਦੀ ਗੱਲ ਚੱਲ ਰਹੀ ਹੈ ਉਹਨਾਂ ਚਿਰ ਉਹਨਾਂ ਦੇ ਨਾਲ ਨੇ। ਜਦੋਂ ਵੋਟਾਂ ਕੱਲ੍ਹ ਨੂੰ ਪੈ ਗਈਆਂ, ਅੱਜ 2022 'ਚ ਪੈ ਗਈਆਂ, ਉਸ ਤੋਂ ਬਾਅਦ ਦੇਖਦੇ ਹਾਂ ਕਿੰਨੇ ਕਿਸਾਨਾਂ ਨਾਲ ਖੜਦੇ ਆ। ਠੀਕ ਹੈ, ਫਿਰ 5 ਸਾਲਾਂ ਯੋਜਨਾ ਤਿਆਰ ਹੋ ਜੂਗੀ, ਫਿਰ 2027 'ਚ ਜਾ ਕੇ ਗੱਲ ਕਰਾਂਗੇ, ਫਿਰ ਇੱਦਾਂ ਦੀਆਂ ਗੱਲਾਂ ਹੋ ਜਾਣੀਆਂ। ਹਾਂ, ਇਸ ਤਰ੍ਹਾਂ ਹੀ ਹੁੰਦਾ ਹੈਗਾ। ਚਲੋ, ਸੋ ਕਿਸਾਨ, ਇੱਕ ਦੂਜੀ ਗੱਲ ਜਿਹੜੀ ਮੈਂ ਸਪਸ਼ਟ ਕਰਨੀ ਚਾਹੁੰਦਾ ਕਿ ਕਈ ਭਾਈ ਦੇ ਲੋਕ ਸੀ, ਕਈ ਭਾਈ ਬੰਦਾਂ ਦੇ ਆਏ ਨੇ ਸਵਾਲ, ਉਹ ਸਿਰਫ ਪੰਜਾਬ ਤੱਕ ਹੀ ਮਹਿਦੂਦ ਕਰ ਰਹੇ ਨੇ ਗੱਲ। ਕਿਸਾਨੀ ਪੰਜਾਬ ਦੀ ਨਹੀਂ ਫੈਕਟਰੀ ਇਕੱਲੀ, ਕਿਸਾਨੀ ਪੰਜਾਬ ਦੇ ਨਾਲ ਨਾਲ ਹਰਿਆਣੇ ਦੀ ਵੀ ਫੈਕਟਰੀ ਹੈ, ਮੱਧ ਪ੍ਰਦੇਸ਼ ਵਿੱਚ ਵੀ ਹੈ, ਕੱਲ੍ਹ ਯੂਪੀ 'ਚ ਬਹੁਤ ਵੱਡੇ ਵੱਡੇ ਮੁਜ਼ਾਹਰੇ ਹੋਏ ਨੇ, ਕਰਨਾਟਕਾ 'ਚ ਹੋਏ ਨੇ ਮੁਜ਼ਾਹਰੇ, ਕੇਰਲਾ 'ਚ ਹੋਏ ਨੇ ਕੱਲ੍ਹ, ਤਾਮਿਲਨਾਡੂ 'ਚ ਹੋਏ ਨੇ। ਜੇ ਮਤਲਬ ਆਪਾਂ ਤੁਸੀਂ ਸਾਰਾ ਕੁਝ ਦੇਖੋ, ਇਕੱਲੇ ਪੰਜਾਬ 'ਚ ਨਹੀਂ ਕੱਲ੍ਹ ਮੁਜ਼ਾਹਰੇ ਹੋਏ, ਠੀਕ ਹੈ ਦੂਜੇ ਸਟੇਟਾਂ 'ਚ ਘੱਟ ਹੋਏ ਨੇ ਕਿਉਂਕਿ ਉੱਥੇ MSP ਵਾਲਾ ਦਾ ਐਡਾ ਵੱਡਾ ਰੌਲਾ ਨਹੀਂ ਜਿੱਦਾਂ ਸਾਡੇ ਪੰਜਾਬ ਅਤੇ ਹਰਿਆਣੇ ਵਿੱਚ ਰੌਲਾ ਹੈਗਾ। ਸਾਡੇ ਤਾਂ MSP ਦੀ ਇੱਕ ਵਿਵਸਥਾ ਬਣੀ ਹੋਈ ਹੈ ਪੂਰੀ, ਸਾਡੀ ਇੱਕ ਮੰਡੀ ਸਿਸਟਮ ਬਣਿਆ ਹੋਇਆ, ਇਸ ਤਰ੍ਹਾਂ ਦਾ ਮੰਡੀ ਸਿਸਟਮ ਦੂਸਰੀਆਂ ਸਟੇਟਾਂ ਵਿੱਚ ਹਾਲੇ ਨਹੀਂ ਹੈਗਾ। ਪਰ ਮੁਜ਼ਾਹਰੇ ਵੈਸਟਰਨ ਯੂਪੀ 'ਚ ਕੱਲ੍ਹ ਹਾਪਰ ਦੇ ਕੋਲੇ ਬਹੁਤ ਵੱਡਾ ਮੁਜ਼ਾਹਰਾ ਹੋਇਆ, ਮੇਰਠ ਦੇ ਕੋਲੇ ਬਹੁਤ ਵੱਡਾ ਮੁਜ਼ਾਹਰਾ ਹੋਇਆ, ਉਹਨਾਂ ਨੇ ਮੇਰਠ ਵਾਲਾ ਜਿਹੜਾ ਹਾਈਵੇ ਸੀ ਉਹ ਬਲੌਕ ਕੀਤਾ ਹੋਇਆ ਸੀ ਜੀ ਉੱਥੋਂ ਦੇ ਕਿਸਾਨਾਂ ਨੇ। ਠੀਕ ਹੈ ਤਲੀਵਾਲ ਸਾਹਿਬ, ਤੁਸੀਂ ਬੜਾ ਇਹ ਲਾਸਟ ਡੇਟ ਤੁਸੀਂ ਬੜਾ ਇੰਪੋਰਟੈਂਟ ਪੁਆਇੰਟ ਸਾਂਝਾ ਕੀਤਾ ਕਿ ਪੰਜਾਬ ਦੇ ਸੰਦਰਭ ਨਾਲ ਜੋੜ ਕੇ ਇਸ ਨੂੰ ਪੂਰੇ ਦੇਸ਼ ਪੱਧਰ 'ਤੇ ਸੋਚਣਾ ਪਵੇਗਾ ਜਿਸ ਤਰੀਕੇ ਨਾਲ ਮੁਜ਼ਾਹਰੇ ਹੋ ਰਹੇ। ਬਹੁਤ ਧੰਨਵਾਦ ਤਲੀਵਾਲ ਸਾਹਿਬ ਤੁਹਾਡਾ, ਤੁਸੀਂ ਬਹੁਤ ਹੀ ਮਹੱਤਵਪੂਰਨ ਨੁਕਤੇ ਸਾਡਾ ਸਾਂਝੇ ਕੀਤੇ ਤਲੀਵਾਲ ਸਾਹਿਬ। ਠੀਕ ਹੈ, ਇਹ ਸਨ ਸਰਬਜੀਤ ਧਾਲੀਵਾਲ ਜਿਹੜੇ ਕਿ ਸੀਨੀਅਰ ਪੱਤਰਕਾਰ ਨੇ, ਖੁਦ ਖੇਤੀਬਾੜੀ ਨਾਲ ਜੁੜੇ ਹੋਏ ਆ ਅਤੇ ਇਹਨਾਂ ਨੂੰ ਸਮਝ ਹੈ ਕੀ ਹੈ ਕਿ ਜ਼ਮੀਨ 'ਤੇ ਕੀ ਹੁੰਦਾ। ਜਦੋਂ ਜ਼ਮੀਨ ਨੂੰ ਅਸੀਂ ਨਹੀਂ ਸਮਝਾਂਗੇ, ਅਸੀਂ ਸਿਰਫ ਗੱਲ ਸੋਸ਼ਲ ਮੀਡੀਆ ਤੋਂ ਚੱਕ ਕੇ ਗੂਗਲ ਤੋਂ ਸਿੱਖ ਕੇ ਜਦੋਂ ਅਸੀਂ ਸਵਾਲ ਵੀ ਕਰਾਂਗੇ ਤਾਂ ਉਹਦਾ ਜਵਾਬ ਵੀ ਗੂਗਲ ਵਾਲਾ ਹੀ ਮਿਲੇਗਾ। ਪਰ ਜਦੋਂ ਜ਼ਮੀਨ ਦੀ ਗੱਲ ਹੋਊਗੀ ਤਾਂ ਜ਼ਮੀਨ ਦੀ ਗੱਲ ਇਹ ਹੋ ਰਹੀ ਹੈ ਕਿ ਜ਼ਮੀਨਾਂ 'ਤੇ ਵੀ ਖਤਰਾ ਹੈਗਾ। ਜ਼ਮੀਨਾਂ 'ਤੇ ਖਤਰਾ ਕਿਵੇਂ ਹੈਗਾ, ਕੰਟਰੈਕਟ ਫਾਰਮਿੰਗ ਦਾ ਜਿਹੜਾ ਨੁਕਤਾ ਧਾਲੀਵਾਲ ਸਾਹਿਬ ਨੇ ਸਾਂਝਾ ਕੀਤਾ ਹੈਗਾ, ਉਸ ਨੂੰ ਚੰਗੀ ਤਰ੍ਹਾਂ ਸਮਝਣਾ ਪਵੇਗਾ, ਘੋਖਣਾ ਪਵੇਗਾ, ਉਸ ਤੋਂ ਬਾਅਦ ਤੁਹਾਨੂੰ ਸਮਝ ਆਵੇਗੀ ਕਿਸ ਤਰੀਕੇ ਨਾਲ ਕੰਟਰੈਕਟ ਹੋਵੇਗਾ, ਕਿਸ ਤਰੀਕੇ ਨਾਲ ਉਹਨਾਂ 'ਤੇ ਫਾਰਮਿੰਗ ਹੋਵੇਗੀ। ਇਸ ਦੇ ਨਾਲ ਜ਼ਖੀਰੇਬਾਜ਼ੀ ਜਿਸ ਤਰੀਕੇ ਨਾਲ ਹੋਵੇਗੀ, ਉਸ ਤੋਂ ਬਾਅਦ ਜਿਹੜਾ ਕਾਰਪੋਰੇਟ ਹੈ ਉਹ ਆਪਦੇ ਤਰੀਕੇ ਨਾਲ ਤੁਹਾਨੂੰ ਆਪਣੀ ਵਸਤੂ ਵੇਚੇਗਾ, ਉਹ ਕਿੰਨੇ ਦੀ ਵੇਚਦਾ ਇਹ ਉਹਨਾਂ 'ਤੇ ਨਿਰਭਰ ਕਰਦਾ, ਫਿਰ ਤੁਹਾਡੇ ਸਾਡੇ ਸਭ 'ਤੇ ਅਸਰ ਪਵੇਗਾ, ਮਹਿੰਗਾਈ ਵੀ ਵਧੇਗੀ। ਪਰ ਇਸ ਨੂੰ ਇਕੱਲਾ ਪੰਜਾਬ ਦੀ ਹੋਂਦ ਨਾਲ ਜੋੜ ਕੇ ਨਹੀਂ ਦੇਖਿਆ ਜਾਣਾ ਚਾਹੀਦਾ, ਇਸ ਨੂੰ ਪੂਰੇ ਖੇਤੀ ਸੈਕਟਰ ਦੀ ਹੋਂਦ ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ। ਜਿਸ ਤਰੀਕੇ ਨਾਲ ਬਾਕੀ ਥਾਵਾਂ 'ਤੇ ਮੁਜ਼ਾਹਰੇ ਹੋਏ ਆ, ਸਾਨੂੰ ਉਸ ਨੂੰ ਵੀ ਦੇਖਣਾ ਪਵੇਗਾ। ਪਰ ਉਹਨਾਂ ਮੁਜ਼ਾਹਰਿਆਂ ਦਾ ਪ੍ਰਭਾਵ ਪੰਜਾਬ ਦੀ ਜ਼ਮੀਨ ਤੋਂ ਨਿਕਲ ਕੇ ਉਹਨਾਂ ਦਾ ਪ੍ਰਭਾਵ ਆ ਵੱਧਦਾ ਜਾਵੇਗਾ। ਪੰਜਾਬ ਤੋਂ ਜਿਹੜੀ ਆਵਾਜ਼ ਨਿਕਲੀ ਹੈਗੀ ਹੈ, ਉਸ ਦੇ ਵਿੱਚ ਕਿਸਾਨ ਇਸ ਕੋਲੋਂ ਵਧਾਈ ਦੇ ਪਾਤਰ ਹੈ ਕਿ ਉਹਨਾਂ ਨੇ ਕੋਈ ਹੁੱਲੜਬਾਜ਼ੀ ਨਹੀਂ ਹੋਣ ਦਿੱਤੀ, ਉਹਨਾਂ ਨੇ ਬਹੁਤ ਸੋਚ ਸਮਝ ਕੇ ਅੰਦੋਲਨ ਛੇੜਿਆ, ਉਹਨਾਂ ਨੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਦੀ ਸਟੇਜਾਂ 'ਤੇ ਚੜ੍ਹਨਾ ਚਾਹੁੰਦੀਆਂ ਸੀ ਉਹਨਾਂ ਨੂੰ ਪਾਸੇ ਕੀਤਾ, ਇਹ ਬਹੁਤ ਚੰਗੀ ਗੱਲ ਹੈ, ਉਹਨਾਂ ਨੂੰ ਉਹਨਾਂ ਨੇ ਨਾ ਕੀਤੀ ਹੈ। ਨਾਲ ਦੀ ਨਾਲ ਕੁਝ ਪੋਲੀਟੀਕਲ ਪਾਰਟੀਆਂ ਦੇ ਆਗੂਆਂ ਨੇ ਟਰੈਕਟਰਾਂ ਨੂੰ ਅੱਗ ਵੀ ਲਾਈ ਹੈ ਦੋ ਥਾਵਾਂ 'ਤੇ, ਇੱਕ ਇਸ ਅੰਦੋਲਨ ਤੋਂ ਪਹਿਲਾਂ ਇੱਕ ਥਾਂ 'ਤੇ ਅੱਗ ਲਾਈ ਗਈ ਸੀਗੀ ਅਤੇ ਇੱਕ ਕੱਲ੍ਹ ਵਾਲੇ ਅੰਦੋਲਨ ਦੇ ਵਿੱਚ ਅੱਗ ਲਾਈ ਗਈ ਹੈ। ਉਹਨਾਂ ਚੀਜ਼ਾਂ ਨੂੰ ਕਿਸਾਨਾਂ ਨੇ ਵਰਜਿਆ, ਉਹਨਾਂ ਨੂੰ ਕਿਹਾ ਕਿ ਤੁਸੀਂ ਇਹੋ ਜਿਹੇ ਕੰਮ ਨਾ ਕਰੋ, ਅੰਦੋਲਨ ਨੂੰ ਅੱਗ ਦੀ ਪੇਂਟ ਚੜਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਸਾਰੀਆਂ ਚੀਜ਼ਾਂ ਇਸ ਤਰੀਕੇ ਨਾਲ ਚੱਲਦੀਆਂ ਪਈਆਂ, ਯੂਥ ਸੜਕਾਂ 'ਤੇ ਨਿਕਲ ਕੇ ਆ ਚੁੱਕੇ ਆ, ਹਰ ਵਰਗ ਉਹਨਾਂ ਨਾਲ ਜੁੜਿਆ, ਔਰਤਾਂ ਜਿਹੜੀਆਂ ਉਹ ਇਸ ਅੰਦੋਲਨ ਦੇ ਨਾਲ ਡਟ ਕੇ ਖੜੀਆਂ, ਤਾਂ ਇਸ ਅੰਦੋਲਨ ਦਾ ਅੰਜਾਮ ਹੈ ਜਿਹੜਾ ਉਹ ਉਸ ਤਰੀਕੇ ਹੋ ਸਕਦਾ ਕਿ ਸਰਕਾਰਾਂ ਨੂੰ ਕੋਈ ਸੋਚਣਾ ਪਵੇ। ਇਹ ਫਿਲਹਾਲ ਅਸੀਂ ਬਹੁਤ ਅਰਲੀ ਸਟੇਜ 'ਤੇ ਇਹ ਗੱਲ ਕਰ ਲਈ ਹੈ, ਪਰ ਜੇ ਅੱਜ ਅਸੀਂ ਇਹਨਾਂ ਮੁੱਦਿਆਂ ਦੀ ਗੱਲ ਨਾ ਕਰਾਂਗੇ, ਅੱਜ ਅਸੀਂ ਇਹ ਸਵਾਲ ਨਾ ਖੜੇ ਕਰਾਂਗੇ, ਤਾਂ ਫਿਰ ਅੰਜਾਮ ਹੈ ਜਿਹੜਾ ਉਸ ਤਰੀਕੇ ਨਿਕਲੇਗਾ ਜੋ ਇਹ ਸਿਆਸੀ ਲੀਡਰਸ਼ਿਪ ਚਾਹੁੰਦੀ ਹੈ। ਪਰ ਜੋ ਆਵਾਮ ਚਾਹੁੰਦੀ ਹੈ ਉਹ ਅਸੀਂ ਆਵਾਮ ਦੀ ਗੱਲ ਤੁਹਾਡੇ ਅੱਗੇ ਰੱਖੀ ਹੈ। ਤੁਸੀਂ ਬਹੁਤ ਕਾਲਸ ਕੀਤੀਆਂ, ਮੈਂ ਸਾਰੀਆਂ ਕਾਲਸ ਨਹੀਂ ਲੈ
पर मेरी यह तकीद है कि तुसी जे अगे तो संखेप सवाल करो तो असी वध कॉल्स लै सकते हो, तुहाडे ते निर्भर करदा कि असी किन्नियां कॉल्स ते विच किन्ना सवाल करना हैगा। बहुत धन्यवाद सारिआं दा।